जस टीवी देख रहे हो तुसीं, मैं केपी सिंह टू द पॉइंट तुहाडा साहब दा स्वागत करदा हां। असीं लगातार तुहाडे नाल एक वादा कीता होया कि किसान अंदोलन ते केंद्र विचाले जो भी गलबात होवेगी, जो भी सूबा सरकार नाल गलबात होवेगी, असीं हर अपडेट तुहानूं देवांगे, उस ते विचार चर्चा असीं लगातार करदे रहांगे ते असीं लगातार करदे वी आ रहे हां। हुण एक चंगी खबर है, उस चंगी खबर दे विचाले केंद्र ने जिहड़ा सद्दा भेजिया सी उस नूं किसान जथेबंदियां ने कबूल कर लिया। इस तों अगे की होवेगा सानूं नहीं पता, पर अज की कड़ी में इस एक वैलकम स्टैप मनिया जा रहा, स्वागत योग कदम मनिया जा रहा। केंद्र सरकार वालों के नुमाइंदे इस बैठक में शामिल होने की एक भी पॉइंट है जिस पर चर्चा करनी होनी चाहिए है, तो किसान जथेबंदियां ने 7 मैंबरी कमेटी बना दी है। असं एको साल पूछेंगे केंद्र का सद्दा कबूल है तो सत्ता की किन्नी मनेगी सत्ता। जदों कोई बैठक होनी होंदी है तो उस तो पहला बयान है जिहड़े उसनू समझना बहुत जरूरी है। जे असी बयान नहीं समझांगे सानू समझ नहीं आएगा कि यह बैठक दे लई किहड़ा पुल तैयार हो रहा, किहड़ा माहौल तैयार हो रहा है। इस बैठक तो पहला यह बयान सुनो, इशारे तुहानू समझ आ जाएंगे कि इस बैठक का मतलब है कि फैसला ये हुआ है कि कल हम सरकार से बात करने के लिए दिल्ली जाएंगे। एक 7 मेंबर की एक बुलाई गई है, सभी मेंबर हाजिर रहेंगे सारी जथेबंदियों के, और 7 मेंबर जो है वो बातचीत सरकार के साथ वही करेंगे, वो किसानों का केस वहां रखेंगे और वो माहौल देखेंगे क्या है वहां, उस हिसाब से फैसला लेंगे। किसान की आमदनी लोग भूल ही गए, लेकिन पहली बार अभी सोच को बदला गया है। देश ने पहली बार किसान की आय की चिंता की है, उसकी आय बढ़ाने के लिए निरंतर प्रयास किया है, चाहे वो एमएसपी को लागू करने, एमएसपी को बढ़ाने का फैसला हो, यूरिया की नीम कोटिंग हो, बेहतर फसल बीमा हो। सरकार ने किसानों की हर छोटी छोटी दिक्कतों को दूर करने का प्रयास किया है। कैप्टन साहब की सरकार 3,500 करोड़ का टैक्स लगा रही है। साढ़े किसान भरा ने सवाल पूछा, बड़ा शानदार सवाल है कि किसानों की आमदनी दुगनी किस तरह होएगी। पहली गल तो ये, अगर तो 3,500 करोड़ टैक्स की वजह 3,500 करोड़ किसानों की जेब च आ जाए, मैं समझना आमदनी दुगनी नहीं होर भी बढ़ सकती है। वड्डा सवाल इको पुछा जाएगा इस डिबेट में, सवाल असं यह पुछांगे खेती कानूनों से पंजाब की होंद के सवाल से दिल्ली किन्नी संचित है। इन्हां इशारों तो बाद सवाल बनता तो इस सवाल पर बहस करांगे। पैनल साडा नाल मौजूद है, उन्होंने तुहाडा तारुफ करा रहा, प्रोफेसर मनजीत सिंह पोलिटिकल एनालिस्ट ने, दर्शन सिंह नैनेवाल ये भारतीय जनता पार्टी के बुलाए है, गुरमीत मांगड़ कांग्रेस के बुलाए, अर्शदीप सिंह कलेर श्रोमणी अकाली दल के बुलाए है। दर्शन सिंह जी थोड़ा अगे हो जाओ सर, बीजेपी इन्ना पिछे देख के मैं चंगा नहीं लगता पाया। प्रोफेसर मनजीत सिंह पोलिटिकल एनालिस्ट के होने के नाल किसान जथेबंदियों की बैठक में भी शामिल से, इन्होंने उत्तों बारे सारी गतिविधियां पता, इस करके उन्होंने सद्या। सारे मैं उन्होंने बहुत स्वागत करते हैं। सब तो पहला सवाल सर तुम्हें करना चाहूँगा, दर्शन सिंह जी सर, एक चंगा संकेत है कि किसान जथेबंदियों ने सद्दा कबूलिया, तो वह सद्दा कबूलन तो बाद मेरा पहला सवाल है सर, उस बैठक में किहड़े किहड़े नुमाइंदे शामिल हो रहे हैं? इधरों 7 नुमाइंदे शामिल हो रहे हैं, 7 नुमाइंदियां दे नाम टीवी स्क्रीन पर चल रहे हैं, तुसीं अपने नुमाइंदे दस दो सर, उत्थे बैठक में कौन शामिल हो रहा? साढ़े खेतीबाड़ी महकमे के जो भी जिम्मेवार व्यक्ति है वह उत्थे हाजिर हो गए, जो खेतीबाड़ी संबंधी ज्ञान रखते हैं, जो पंजाब के जो अज हालात है, जो किसानों का जो अंदोलन चल रहा है प्रति साड़ी केंद्र सरकार बहुत ही गंभीर है। अज जो अज किसान जथेबंदियों ने अजो फैसला करया है, ये सद्दा कबूल करया तो यह बहुत ही अच्छा कदम है। असं चाहते हैं कि यह कदम जो उन्होंने अगे बधाया तो साड़ी केंद्र सरकार दो कदम अगे होर बधा के इन्हां दी तसल्ली करा के अगे गल नूं वधा के इह मसले दा हल कढ़े। तुसीं कह रहे हो सर केंद्र सरकार दो कदम अगे वधावे, सर केंद्र सरकार दे दो कदमां विच दो मंत्रियां दा नाम दस सकदे हो कि जिहड़े मंत्री उस बैठक विच बैठन जा रहे हैं, जां जिवें तुसीं कहा कि खेतीबाड़ी महकमे दे सूझवान उत्थे शख्स शामिल होणगे, खेतीबाड़ी महकमे तक सीमित रहेगी जां खेतीबाड़ी मंत्री उत्थे बैठणगे, जां राजनाथ सिंह हरी जां कोई होर मंत्री तुहाडा कोई उत्थे बैठ रहा जां नहीं? बैठणगे जी, खेतीबाड़ी मंत्री विच बैठणगे। अच्छा जी, चलो
ਪ੍ਰਸਮਜੀਤ ਸਿੰਘ ਸਰ, ਇਹਨਾਂ ਨੇ ਦਰਸ਼ਨ ਸਿੰਘ ਹਰਾਂ ਨੇ ਕਿਹਾ ਬੜੀ ਜ਼ਿੰਮੇਵਾਰੀ ਨਾਲ ਕਿ ਖੇਤੀਬਾੜੀ ਮੰਤਰੀ ਉੱਥੇ ਬੈਠ ਰਹੇ ਆ, ਕਿਸਾਨਾਂ ਦੀ ਇਹੀ ਮੰਗ ਸੀਗੀ। ਹਾਲਾਂਕਿ BKU ਏਕਤਾ ਉਗਰਾਹਾਂ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਨਾਂ ਦਾ ਇੱਕ ਵੱਖਰਾ ਪੁਆਇੰਟ ਹੋ ਸਕਦਾ, ਉਹਨਾਂ 'ਤੇ ਮੈਂ ਚਰਚਾ ਫਿਰ ਕਰ ਲੂੰਗਾ। ਪ੍ਰਸਮਜੀਤ ਸਿੰਘ, 29 ਕਿਸਾਨ ਜਥੇਬੰਦੀਆਂ ਦੀ ਇਸ ਮੰਗ ਨੂੰ ਇਹਦਾ ਮਤਲਬ ਸਵੀਕਾਰ ਕਰ ਲਿਆ ਗਿਆ? ਨਹੀਂ, ਮੈਨੂੰ ਲੱਗਦਾ ਕਿ ਇਹਨਾਂ ਨੇ ਵੈਸੇ ਹੀ ਦਰਸ਼ਨ ਸਿੰਘ ਹੋਣਾ ਨੇ ਕੈਜੂਅਲੀ ਕਹਿਤਾ, ਜੇ ਇਹਨਾਂ ਨੂੰ ਦੱਸਿਆ ਹੋਇਆ ਕਿ ਇਹਨਾਂ ਦੇ ਨਾਲ ਕੋਈ ਗੱਲ ਹੋਈ ਆ, ਇਹਨਾਂ ਕੋਲ ਕੋਈ ਸਰਕੂਲਰ ਆਇਆ ਜਾਂ ਇਹਨਾਂ ਦੀ ਮਿਨਿਸਟਰੀ ਦੇ ਨਾਲ ਗੱਲ ਹੋਈ ਆ, ਫਿਰ ਤੇ ਮੈਂ ਗੱਲ ਮੰਨਦਾ ਆ। ਨਹੀਂ ਤੇ ਜੇ ਉਂਝ ਕਹਿ ਦੇਣ ਕਿ ਹਾਂ ਉਹ ਉੱਥੇ ਹੋਣਗੇ, ਇਹ ਕੋਈ ਗੱਲ ਜੀ ਬਣਦੀ ਨਹੀਂ, ਕਿਉਂਕਿ ਸਾਰੀ ਚਰਚਾ ਹੀ ਮੁੱਖ ਅੱਜ 4 ਘੰਟੇ ਕਿਸਾਨਾਂ ਦੀ ਇਹੋ ਹੀ ਸੀ ਕਿ ਪਹਿਲੀ ਚਿੱਠੀ ਵੈਸੇ ਹੀ ਝੂਠੀ ਜੀ ਲੱਗਦੀ ਸੀ, ਉਹ ਲੈਟਰ ਹੈੱਡ ਤੇ ਨਹੀਂ ਸੀ, ਹੋਣ ਵਾਲੀ ਚਿੱਠੀ ਪਹਿਲਾਂ ਨਾਲੋਂ ਠੀਕ ਨਿਕਲੀ, ਉਹਦੀ ਭਾਸ਼ਾ ਇਹ ਨਹੀਂ ਸੀ ਕਿ ਕਿਸਾਨਾਂ ਨੂੰ ਸਮਝਾਉਣਾ ਆ, ਰਾਦਰ ਇਹ ਭਾਸ਼ਾ ਸੀਗੀ ਕਿ ਕਿਸਾਨਾਂ ਦੇ ਦੁੱਖੜੇ ਸੁਣਨੇ ਆ ਔਰ ਸਮਝਣੇ ਆ, ਮਤਲਬ ਉਲਟਾ ਸੀ ਉਹਦਾ। ਤੇ ਇਹ ਹੋਣ ਵਾਲੀ ਚਿੱਠੀ, ਹਾਲਾਂਕਿ ਇਹ ਵੀ 2-3 ਲਾਈਨਾਂ ਦੀ ਚਿੱਠੀ ਸੀਗੀ, ਉਹਦੇ ਵਿੱਚ ਕਿਤੇ ਨਹੀਂ ਇਹ ਕਿਹਾ ਗਿਆ ਕਿ ਇਸ ਇਸ ਤਰੀਕੇ ਦੇ ਨਾਲ ਉੱਥੇ ਜਿਹੜੇ ਮੰਤਰੀ ਜਾਂ ਗਰੁੱਪ ਆਫ ਮਿਨਿਸਟਰ ਇਸ ਤਰ੍ਹਾਂ ਦਾ ਕੋਈ ਹੋਊਗਾ, ਹਾਲਾਂਕਿ ਕਿਸਾਨ ਲਗਾਤਾਰ ਮੰਗ ਕਰਦੇ ਆ। ਤੁਹਾਨੂੰ ਦਰਸ਼ਨ ਸਿੰਘ ਹਰਾਂ ਦੀ ਸਟੇਟਮੈਂਟ ਤੇ ਇਤਰਾਜ਼ ਹੈ ਪ੍ਰਸਮਜੀਤ ਸਿੰਘ? ਹਾਂ, ਮੈਨੂੰ ਲੱਗਦਾ ਕਿ ਜੇ ਤੇ ਇਹਨਾਂ ਦੇ ਕੋਲ ਕੋਈ ਸੋਲਿਡ ਇਹਨਾਂ ਕੋਲ ਪ੍ਰੂਫ ਹੈਗਾ ਆ, ਫਿਰ ਤੇ ਕਿਸਾਨਾਂ ਨੂੰ ਅਸੀਂ ਦੱਸ ਦਿੰਦੇ ਹਾਂਗੇ ਵੀ ਉੱਥੇ ਆ ਰਹੇ ਆ, ਤਿਆਰੀ ਨਾਲ ਜਾਇਓ, ਕਿਉਂਕਿ ਉਹਨਾਂ ਦੀ ਮੁੱਖ ਚਿੰਤਾ ਹੀ ਇਸ ਗੱਲ ਦੀ। ਠੀਕ ਠੀਕ ਹੈ ਪ੍ਰਸਮਜੀਤ ਸਿੰਘ, ਮੈਂ ਵਾਪਸ ਆਉਂਗਾ। ਦਰਸ਼ਨ ਸਿੰਘ ਜੀ, ਸਰ ਤੁਸੀਂ ਕਿਸ ਬਿਹਾਫ ਤੇ ਇਹ ਗੱਲ ਕਹਿ ਰਹੇ ਹੋ ਕਿ ਉੱਥੇ ਖੇਤੀਬਾੜੀ ਮੰਤਰੀ ਜਾਂ ਕੋਈ ਹੋਰ ਮੰਤਰੀ ਬੈਠ ਰਿਹਾ? ਕਿਰਪਾ ਕਰਕੇ ਸਰ ਸਾਨੂੰ ਦੱਸ ਦਿਓ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ। ਪਹਿਲਾ ਸਵਾਲ ਇਹ ਆ ਦਰਸ਼ਨ ਸਿੰਘ ਜੀ, ਦੂਜਾ ਸਵਾਲ ਸਰ ਇਹ ਹੈ ਕਿ ਇਹ ਮੰਚ ਕਦੇ ਵੀ ਆਪਣੇ ਦਰਸ਼ਕਾਂ ਨੂੰ ਗੁੰਮਰਾਹ ਨਹੀਂ ਕਰਦਾ, ਪੋਲੀਟੀਕਲ ਸਟੇਟਮੈਂਟ ਨਾ ਦਿਓ ਸਰ ਜੇ ਤੁਹਾਡੇ ਕੋਲ ਜਾਣਕਾਰੀ ਨਹੀਂ ਹੈਗੀ। ਮੈਂ ਬ੍ਰੇਕ ਲੈ ਲੈਣਾ, ਬ੍ਰੇਕ ਦੇ ਵਿਚਾਲੇ ਫੋਨ ਕਰ ਲਿਓ ਸਰ, ਜਿੰਨੀ ਦੇਰ ਕਹੋਗੇ ਬ੍ਰੇਕ ਲੈਣੀ ਮੈਂ ਉਨੀ ਦੇਰ ਬ੍ਰੇਕ ਲੈ ਲੂੰਗਾ। ਸਰ ਕਿਰਪਾ ਕਰਕੇ ਜਾਣਕਾਰੀ ਸਹੀ ਦਿਓ ਦਰਸ਼ਨ ਸਿੰਘ ਜੀ। ਓਕੇ, ਤੁਹਾਡੇ ਕੋਲ ਜਾਣਕਾਰੀ ਨਹੀਂ ਹੈ ਦਰਸ਼ਨ ਸਿੰਘ ਜੀ? ਮੈਂ ਫੋਨ ਵੀ ਕਰ ਲੈਣਾ ਦੁਆਰੇ, ਜਿੰਨੀ ਜਾਣਕਾਰੀ ਆ ਉਹ ਦੱਸ ਸਕਦਾ ਮੈਂ। ਖੇਤੀਬਾੜੀ ਮੰਤਰੀ ਉੱਥੇ ਬੈਠ ਰਹੇ ਆ? ਦੇਖੋ ਜੀ, ਕੰਦਰ ਸਰਕਾਰ ਬਹੁਤ ਹੀ ਜ਼ਿਆਦਾ ਗੰਭੀਰ ਹੈ ਇਸ ਮਸਲੇ ਤੇ, ਖੇਤੀਬਾੜੀ ਮਹਿਕਮਾ ਜੋ ਵੀ ਹੈ ਸਾਰਾ ਜੋ ਵੀ। ਨਹੀਂ ਦਰਸ਼ਨ ਸਿੰਘ ਜੀ, ਮੇਰਾ ਸਵਾਲ ਫਿਰ ਉਹੀ ਹੈ ਸਾਰੇ ਦਾ, ਮੈਂ ਤੁਸੀਂ ਕੈਜੂਅਲੀ ਅਪਰੋਚ ਨਾਲ ਗੱਲ ਕਰਦੇ ਪਏ ਹੋ, ਇਸ ਤੋਂ ਪਹਿਲਾਂ ਤੁਸੀਂ ਐਵੇਂ ਕਹਿਤਾ ਪ੍ਰਸਮਜੀਤ ਸਿੰਘ ਨੇ ਸਹੀ ਸ਼ੱਕ ਪਟਾਇਆ ਤੁਹਾਡੇ ਦਾ ਮਤਲਬ? ਨਹੀਂ ਜੀ, ਤੁਸੀਂ ਮੇਰੀ ਪੂਰੀ ਗੱਲ ਨਹੀਂ ਸੁਣੀ। ਕੇਂਦਰੀ ਖੇਤੀਬਾੜੀ ਮੰਤਰੀ ਤਕਰੀਬਨ ਹਰ ਰੋਜ਼ ਚੰਡੀਗੜ੍ਹ ਸਾਡੇ BJP ਦੇ ਦਫ਼ਤਰ 'ਚ ਫੋਨ ਕਰਦੇ ਆ ਕਿ ਅਸੀਂ ਪੂਰੇ ਤਨਦੇਹੀ ਨਾਲ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਆ। ਚਲੋ ਸਰ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਉਂਗਾ ਦਰਸ਼ਨ ਸਿੰਘ ਜੀ। ਕਿਰਪਾ ਕਰਕੇ ਪਤਾ ਕਰ ਲਿਓ ਸਾਡੇ ਕੋਲ ਸਹੀ ਜਾਣਕਾਰੀ ਪਹੁੰਚਣੀ ਚਾਹੀਦੀ ਹੈ। ਗੁਰਮੀਤ ਮਾਂਗਰ, ਤੁਸੀਂ ਹੱਥ ਖੜਾ ਕਰ ਰਹੇ, ਤੁਸੀਂ ਆਪਣਾ ਸਵਾਲ ਕਰ ਲਓ ਫਟਾਫਟ, ਜਵਾਬ ਵੀ ਦੇ ਲਓ ਮੇਰੇ ਸਵਾਲ ਦਾ। ਸੂਬਾ ਸਰਕਾਰ ਵੀ ਲਗਾਤਾਰ ਕੋਸ਼ਿਸ਼ਾਂ ਕਰਦੀ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਨੂੰ, ਤੁਹਾਡੀ ਕੋਈ ਗੱਲਬਾਤ ਸਿਰੇ ਚੜ੍ਹਦੀ ਹੈ ਕਿ ਨਹੀਂ? ਕੇਪੀ ਜੀ, ਦੇਖੋ ਜਿਹੜੀ ਸਾਡੀ ਗੱਲਬਾਤ ਹੈ ਉਹ ਡਿਫਰੈਂਟ ਲੈਵਲ, ਜਿਹੜੀ ਸੈਂਟਰ ਗਵਰਨਮੈਂਟ ਦੀ ਹੈ ਉਹਦਾ ਪ੍ਰੋਪਗੰਡਾ ਡਿਫਰੈਂਟ ਹੈ। ਅਸੀਂ ਤਾਂ ਕਿਸਾਨਾਂ ਨੂੰ ਇਹ ਅਗਰਾਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਪਤਾ ਹੈ ਹਾਈ ਕੋਰਟ ਨੇ ਵੀ ਇਹਦੇ ਬਾਰੇ ਸੰਗਿਆਨ ਲਿਆ ਆ। ਅਸੀਂ ਤਾਂ ਉਹਨਾਂ ਨੂੰ ਇਹ ਗੱਲ ਸਮਝਾਉਣਾ ਚਾਹ ਰਹੇ ਹਾਂ ਵੀ ਇਹਨੂੰ ਕਿਸੇ ਲੀਗਲ ਤਰੀਕੇ ਨਾਲ ਬੈਠ ਕੇ ਰਿਜ਼ੋਲਵ ਕਰਾਂਗੇ ਤਾਂ ਉਹਦੇ ਚ ਜ਼ਿਆਦਾ ਫਾਇਦਾ। ਪਰ ਜਿਹੜਾ ਮੇਰਾ ਇੱਥੇ ਮੈਂ ਹੱਥ ਖੜਾ ਕਰ ਰਿਹਾ ਸੀ ਉਹ, ਮੈਂ ਜਿਹੜੀ ਤੁਸੀਂ ਓਪਨਿੰਗ ਸਟੇਟਮੈਂਟ ਦਿੱਤੀ ਆ ਪ੍ਰਧਾਨ ਮੰਤਰੀ ਸਾਹਿਬ ਦੀ, ਉਹਨਾਂ ਦੇ ਬਾਰੇ ਦੱਸਣਾ ਚਾਹੁੰਦਾ ਆ। ਪਹਿਲੀ ਗੱਲ ਤੇ ਇਹ BJP ਹਾਲੇ ਤੱਕ ਨੀ ਸਮਝ ਪਾ ਰਹੀ ਹੈ ਕਿ ਸਿਚੁਏਸ਼ਨ ਤੇ ਇਹਦਾ ਇਸ਼ੂ ਕੀ ਆ ਮੇਨ। ਮੈਂ ਸੈਕਿੰਡ ਸਟੇਟਮੈਂਟ ਜਿਹੜੀ ਦੇਖੋ, ਪੁਰੀ ਸਾਹਿਬ ਨੇ ਅੱਜ ਵਰਚੁਅਲ ਰੈਲੀ ਚ ਕਿਹਾ 3500 ਕਰੋੜ ਕਿਸਾਨਾਂ ਦੇ ਕੋਲ ਚੱਲ ਜਾਏ। ਪੁਰੀ ਸਾਹਿਬ ਨੂੰ ਇੰਨਾ ਦਾ ਪਤਾ ਨੀ ਹੈਗਾ ਵੀ ਉਹ ਕਿਸਾਨ ਆਪਦੀ ਜੇਬ ਚੋਂ ਨੀ ਦਿੰਦੇ, ਉਹ ਜਿਹੜਾ RTI ਖਰੀਦਦਾ ਹੈ ਟੈਕਸ ਉਹ RTI ਦਿੰਦਾ ਹੈ, ਉਹ ਜਿਹੜਾ ਮੰਡੀ ਚ ਖਰੀਦਦਾ ਬੰਦਾ ਉਹ ਦਿੰਦਾ। ਤੁਸੀਂ ਇਹਨਾਂ ਦੀ ਮਨਸ਼ਾ ਦੇਖੋ, ਅੱਜ ਹੀ ਆ ਡੈਕਲਰੇਸ਼ਨ ਤੋਂ ਬਾਅਦ ਅੱਜ ਹੀ ਪੁਰੀ ਸਾਹਿਬ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਕਿ ਜੀ ਉਹ 3500 ਕਰੋੜ ਕਿਸਾਨਾਂ ਦੀ ਜੇਬ ਚ ਜਾਊਗਾ। ਮੈਨੂੰ ਉਹ ਦੱਸ, ਪੁਰੀ ਸਾਹਿਬ ਜਾਂ ਦਰਸ਼ਨ ਸਿੰਘ ਜੀ ਦੱਸ ਦੇਣ, ਉਹ 3500 ਕਿਸਾਨਾਂ ਦੀ ਜੇਬ ਚ ਕਿਵੇਂ ਜਾਊਗਾ? ਠੀਕ ਠੀਕ ਅਰਸ਼ੀ ਸਿੰਘ, ਕਲੀਅਰ। ਤੁਸੀਂ ਕਿਸਾਨਾਂ ਦੇ ਇਸ ਕਦਮ ਦਾ ਸਵਾਗਤ ਕਰ ਰਹੇ ਹੋ ਜਿਹੜੀ ਕੇਂਦਰ ਨਾਲ ਗੱਲਬਾਤ ਹੋਣ ਜਾ ਰਹੀ ਹੈ? ਕੇਪੀ ਜੀ ਬਿਲਕੁਲ, ਦੇਖੋ ਮੈਂ ਇਹਨੂੰ 2 ਤਰੀਕੇ ਦੇ ਨਾਲ ਦੇਖਦਾ। ਮੈਨੂੰ ਏਦਾਂ ਲੱਗਦਾ, ਮੈਨੂੰ ਹੁਣ ਵੀ ਤੁਹਾਡੀ ਡਿਬੇਟ ਦੇ ਉੱਤੇ ਬੈਠੇ ਲੱਗਦਾ ਕਿ ਜਿਹੜੀ BJP ਦੀ ਕੇਂਦਰ ਸਰਕਾਰ ਹੈ ਜਾਂ BJP ਦੀ ਸਟੇਟ ਦੀ ਲੀਡਰਸ਼ਿਪ ਆ, ਉਹ ਉਹਨਾਂ ਸੀਰੀਅਸਲੀ ਇਸ ਇਸ਼ੂ ਨੂੰ ਨਹੀਂ ਲੈ ਰਹੀ। ਜਿੱਥੇ ਤੱਕ ਮੈਂ ਕੇਂਦਰ ਸਰਕਾਰ ਦੀ ਗੱਲ ਕਰਾਂ, ਉਹ ਲਗਾਤਾਰ ਜਿਹੜੀ ਪਹਿਲਾਂ ਵੀ ਲੈਟਰ ਸੀ ਹੁਣ ਵੀ ਹੈ, ਕੇਂਦਰ ਸਰਕਾਰ ਹਾਲੇ ਤੱਕ ਇਹੀ ਨਹੀਂ ਸਪਸ਼ਟ ਕਰ ਪਾ ਰਹੀ ਕਿ ਕਿਸਾਨਾਂ ਨਾਲ ਗੱਲਬਾਤ ਕੌਣ ਕਰੂਗਾ। ਔਰ ਲਗਾਤਾਰ ਕੇਂਦਰ ਸਰਕਾਰ ਵੱਲੋਂ ਵੀ ਔਰ ਉਰੇ ਦੇ ਜਿਹੜੀ ਕਾਂਗਰਸ ਦੀ ਸਰਕਾਰ ਹੈ, ਇੱਕ ਲਾਈਨ ਕਹਿ ਦਿੱਤੀ ਜਾਂਦੀ ਹੈ ਕਿ ਜੀ ਮਾਹੌਲ ਨਾ ਖਰਾਬ ਹੋ ਜਾਏ, ਬਾਰਡਰ ਸਟੇਟ ਹੈ, ਤੁਸੀਂ ਕਿਸਾਨਾਂ ਦੇ ਉੱਤੇ ਸ਼ੱਕ ਲਾ ਰਹੇ ਹੋ।
और किसानों का जो कदम है मैं बहुत वधिया कहूंगा उन्होंने अपनी बोनाफिडे शो करती कि वह गलबात करने तैयार ने वह गलबात करने लिए कल जा रहे हैं। हुण देखना यह है कि जिन्ना किसानों ने भरोसा प्रगटाया कोई नी वेट कर रहे ऑन एयर क्लियर हो जाए तो ज्यादा वधिया। दर्शन सिंह जी मेरे को जी खबर पहुंची है वो मैं तुम्हें थोड़ी साझी कर दिना। साढ़े को खबर यह आ रही है कि केंद्र सरकार आपके पद्धर से मंथन कर रही है तो राजनाथ सिंह हरी तो नरेंद्र तोमर हर के विचाले कोई गलबात भी हुई है। बाकी तुम दस दो सर साढ़े को खबर है जी सही पहुंची है कि नहीं पहुंची। बिल्कुल सही है पर हरे पूरा मंथन हो रहा है भी सरकार पूरी गंभीर है सरकार नाल सीधी गलबात जो किसान जथेबंदियां उत्थे जा रही हैं उन्होंने भी चल रही है। खेतीबाड़ी मंत्री का हजे कन्फर्म नहीं गा सर वो बैठ रहे हैं राजनाथ सिंह हरां दा कन्फर्म नहीं हजे बैठ रहे हैं नहीं जरूर बैठेंगे जो भी जिम्मेवार बद करके बुलाया सब नूं जिम्मेवारी। चलो एक छोटा ब्रेक लूंगा सर ब्रेक तो वापस आऊंगा बहुत डिप्लोमैटिक तरीके सब कुछ अगे वधेगा। इसलिए साडा सवाल यही होया कि सत्ता की किन्नी मनेगी सत्ता ये सत्त नुमाइंदे जिहड़े किसान जथेबंदियां जाणगे उन्हां दी सत्ता किन्नी मनेगी सत्ता किन्नी सुनवाई करेगी क्योंकि सवाल इस करके है किसान जथेबंदियां वार वार ये गल कह रही हैं कि खेतीबाड़ी मंत्री तो घट गलबात मंजूर नहीं। हालांकि एक जथेबंदी तो किसान मजदूर संघर्ष जिहड़ी कमेटी है वो तो इत्थों तक कह रही है कि PM नाल गलबात क्यों नहीं हो रही। बहुत सारे सवाल है वापस आ रहे हैं सवाल असं ये पुछ रहे इस डिबेट में खेती कानून ते पंजाब दी होंद दे सवाल ते दिल्ली किन्नी संजीदा है। प्रसम जीत सिंह जिहड़ा शक या खदशा तुसीं प्रगटाया शुरू दे विच दर्शन सिंह हरां दे बयान तो बाद प्रसम जीत सिंह उत्थे चार घंटे दे विच इस सवाल ते चर्चा किन्नी वारी होई कि केंद्र सरकार दा जे कोई नुमाइंदा जां कोई वजीर खेतीबाड़ी मंत्री उस मीटिंग में शिरकत नहीं करदा तां इह किसान उत्थों उठ जाणगे सर इहो जी गलबात उत्थे होई है। प्रसम जीत सिंह मीटिंग शुरू ही इत्थों होई पहला जानी एक घंटा इस गल ते फैसला करने लगा होगा के की जाना के नहीं जाना एहो जी मीटिंग च कल्ले कल्ले बंदे दी उत्थे इस गल दी सलाह बड़े डेमोक्रेटिकली सारियां यूनियनां चलदियां मैनूं बहुत चंगा लगा। हालांकि अलग अलग फॉलोइंग दियां अलग अलग विचार दियां अलग अलग इलाके दियां अलग अलग किस्म दे लीडर उत्थे हुंदे आ ते एडे वड्डी गिणती च फिर बिल्कुल कल्ले कल्ले दी राय लैके सारी गल करनी एक बहुत ही डेमोक्रेटिक तरीका हैगा और उहदे च एक घंटा तुसीं इमेजिन करो डेढ़ घंटा इस गल ते लगा कि की जाना कि नहीं जाना पहला सवाल ये सी फिर जाना तां उत्थे की करना उहदे बारे गल फिर की करन तों बाद जानी साडे मुद्दे की होणगे की तरह रखणे आ फिर अगला सवाल यही सीगा उत्थे कि कौन कौन उत्थे जिहड़े गल्लां सुहिरद ढंग नाल करनगे जिहड़ी तुसीं सत्त मैंबरी कमेटी करदे ते इसलिए सब तों पहला सवाल सब तों अहम सवाल ते यही सीगा जे ये पता हुंदा कि वह बंदे आ रहे आ फलाना उन्हां दी मंग ही है होर सारे बंदियां नूं होर जिहड़ी सेंटर दी मिनिस्ट्री आ कदी दर्शन पाल नाल फोन ते गल करदी आ कदी ਜਿਹੜੇ ਬਲਬੀਰ ਸਿੰਘ ਰਾਜੇਵਾਲ ਨਾਲ ਕਰਦੀ ਆ ਕਦੀ ਕੁਲਵੰਤ ਸੰਧੂ ਨਾਲ ਵੀ ਸ਼ਾਇਦ ਇੱਕ ਅੱਧੀ ਗੱਲ ਹੋਈ ਹੋਵੇ ਜਿਹੜੀ ਲੀਡਰਸ਼ਿਪ ਆ ਜਿਹੜੀ ਉੱਥੇ ਅੱਜ ਮੀਟਿੰਗ ਦੇ ਵਿੱਚ ਸਾਰੀ ਮੀਟਿੰਗ ਨੂੰ ਕੰਡਕਟ ਕਰ ਰਹੀ ਸੀ ਉਹਨਾਂ ਨੂੰ ਜਿਹੜੇ ਲਗਾਤਾਰ ਉਹ ਇਨ ਟੱਚ ਹੈਗੇ ਆ ਫੋਨ ਕਰਦੇ ਆ ਹੋਰ ਗੱਲਾਂ ਕਰਦੇ ਆ SMS ਜੋ ਵੀ ਹੁੰਦਾ ਉਹਦੇ ਤੋਂ ਕਿਤੇ ਵੀ ਇੱਕ ਮਾੜੀ ਜਿਹੀ ਵੀ ਭਿਣਕ ਵੀ ਨਹੀਂ ਦੱਸੀ ਉਹਨਾਂ ਨੇ ਕਿ ਅਸੀਂ ਸਾਡੇ ਜਿਹੜੇ ਕੋਈ ਪੋਲੀਟੀਕਲ ਲੀਡਰ ਮਿਨਿਸਟਰ ਜਾਂ ਕੋਈ ਮੋਦੀ ਜੀ ਦੇ ਵੱਲੋਂ ਉਹਨਾਂ ਦੇ ਨੋਮੀਨੇਟਡ ਬੰਦੇ ਉੱਥੇ ਰਿਪ੍ਰੈਜ਼ੈਂਟ ਕਰਨਗੇ ਇਹੀ ਉਹਨਾਂ ਨੂੰ ਸਭ ਤੋਂ ਵੱਧ ਖਦਸ਼ਾ ਸੀ ਇਹੋ ਹੀ ਸਾਰਾ ਸਭ ਤੋਂ ਵੱਧ ਪ੍ਰੋਫੈਸਰ ਮਨਜੀਤ ਸਿੰਘ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹੀ ਖਦਸ਼ਾ ਸੀਗਾ ਇਹਦੇ ਤੇ ਤਕਰੀਬਨ 60 ਮਿੰਟ ਤੋਂ ਵੱਧ ਮੰਥਨ ਵੀ ਹੋਇਆ ਹੋਊਗਾ। ਪ੍ਰੋਫੈਸਰ ਮਨਜੀਤ ਸਿੰਘ ਮੇਰਾ ਸਵਾਲ ਇਹ ਆ ਕਿਸਾਨਾਂ ਨੇ ਆਪਦੀ ਰਣਨੀਤੀ ਸਾਫ਼ ਕਰ ਦਿੱਤੀ ਹੈ ਸੱਤਾ ਜਾਣਿਆਂ ਨੇ ਜਿਹੜੇ ਨੁਮਾਇੰਦੇ ਜਾ ਰਹੇ ਆ ਕਿ ਜੇ ਉੱਥੇ ਖੇਤੀਬਾੜੀ ਮੰਤਰੀ ਜਾਂ ਕੇਂਦਰ ਦਾ ਕੋਈ ਵਜ਼ੀਰ ਨਾ ਬੈਠਾ ਹੋਇਆ ਅਸੀਂ ਮੀਟਿੰਗ 'ਚ ਉੱਠ ਜਾਵਾਂਗੇ ਜਾਂ ਕਿਸਾਨਾਂ ਨੇ ਵੀ ਆਪਦੇ ਪੱਤੇ ਨਹੀਂ ਖੋਲ੍ਹੇ। ਨਹੀਂ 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 ਬਿਲਕੁਲ ਦੇਖੋ ਇਸ ਤਰ੍ਹਾਂ ਨਹੀਂ ਹੈਗਾ ਕਿ ਉਹ ਮੈਨੂੰ ਕੋਈ ਮੇਰੇ ਕੋਲ ਕੋਈ ਇਹੋ ਜਿਹਾ ਅਧਿਕਾਰ ਨਹੀਂ ਹੈ ਕਿ ਮੈਂ ਸਾਰੀ ਡਿਟੇਲ ਜੋ ਅੰਦਰ ਹੋਈ ਆ ਉਸ ਕਿਸਮ ਦੀ ਗੱਲ ਕਰਾਂ ਜਿਹੜੀ ਮੀਡੀਆ 'ਚ ਗੱਲ ਹੋਈ ਆ ਮੈਂ ਤੁਹਾਡੇ ਨਾਲ ਉਹ ਗੱਲ ਕਰ ਰਿਹਾ ਕਿ ਮੁੱਖ ਤੌਰ ਦੇ ਉੱਤੇ ਉਹਨਾਂ ਦੀਆਂ ਇਹ ਚਿੰਤਾਵਾਂ ਜ਼ਰੂਰ ਸੀਗੀਆਂ ਪਰ ਕੁਦਰਤੀ ਹੈ ਕਿ ਜੇ
ਉਹਨਾਂ ਦੇ ਪ੍ਰੋਟੋਕੋਲ ਮੁਤਾਬਕ ਉਹਨਾਂ ਦੀ ਉਮੀਦ ਮੁਤਾਬਕ ਉੱਥੇ ਕੋਈ ਲੀਡਰ ਨਹੀਂ ਬੈਠਦੇ ਤਾਂ ਉਹਦਾ ਰਿਜ਼ਲਟ ਇਹ ਹੋਊਗਾ ਕਿ ਮੀਟਿੰਗ ਜਿਹੜੀ ਆ ਉਹ ਬਹੁਤ ਕਮਜ਼ੋਰ ਮੀਟਿੰਗ ਹੋਊਗੀ, ਉਹ 'ਚ ਕੁਝ ਫੈਸਲਾ ਨਹੀਂ ਹੋ ਸਕੂਗਾ। ਔਰ ਅੱਜ ਦੀ ਜਿਹੜੀ ਮੀਟਿੰਗ ਉੱਥੇ, ਕੱਲ੍ਹ ਦੀ ਮੀਟਿੰਗ ਜਿਹੜੀ ਹੋਣੀ ਆ, ਉਹਦਾ ਇੱਕ ਵੱਡਾ ਕਾਰਨ ਇਹ ਨਹੀਂ ਕਿ ਕਿਸਾਨਾਂ ਨੂੰ ਬਹੁਤ ਕੁਝ ਉਮੀਦ ਹੈ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੇ ਮੀਟਿੰਗ ਵਾਰ ਵਾਰ ਉੱਥੇ ਨਹੀਂ ਜਾਣਗੇ ਤੇ ਲੋਕ ਇਹ ਸਮਝਣਗੇ ਕਿ ਇਹ ਅੜੀਅਲ ਟੱਟੂ ਬਣੇ ਬੈਠੇ ਆ, ਵੀ ਜਾਣੀ ਆਪਣੀ ਜ਼ਿਆਦਾ ਜਿੱਦ ਕਰੀ ਬੈਠੇ ਆ, ਇੰਨੇ ਲੋਕ ਸੜਕਾਂ ਤੇ ਬੈਠੇ ਆ, ਰੇਲ ਟਰੈਕ ਤੇ ਬੈਠੇ ਆ, ਤੇ ਇਹ ਲੀਡਰਸ਼ਿਪ ਜਿਹੜੀ ਆ ਸੈਂਟਰ ਦੇ ਓਵਰਚਰਸ ਨੂੰ ਰਿਸਪੌਂਡ ਨਹੀਂ ਕਰ ਰਹੀ ਤੇ ਮੁੱਖ ਕਾਰਨ ਇਹ ਆ। ਹਾਲਾਂਕਿ ਕੋਈ ਬਹੁਤੀ ਉਮੀਦ ਇਸੇ ਕਰਕੇ ਨਹੀਂ ਮੀਟਿੰਗ ਤੋਂ ਲੱਗ ਰਹੀ ਕਿਉਂਕਿ ਕੋਈ ਵੀ ਉਹਨਾਂ ਨੂੰ ਇਸ ਗੱਲ ਦਾ ਇਸ਼ਾਰਾ ਨਹੀਂ ਆ ਰਿਹਾ ਕਿ ਕੌਣ ਕੌਣ ਮਿਨਿਸਟਰ ਜਾਂ ਰਾਜਨੀਤਿਕ ਲੋਕ ਉੱਥੇ ਬੈਠਣ। ਠੀਕ ਹੈ ਦਰਸ਼ਨ ਜੀ, ਸਰ ਤੁਹਾਨੂੰ ਹੁਣ ਅੰਦਾਜ਼ਾ ਹੋ ਗਿਆ ਹੋਊਗਾ ਕਿ ਜਿਸ ਤਰੀਕੇ ਨਾਲ ਤੁਸੀਂ ਇਸ ਪੂਰੇ ਮਾਮਲੇ ਦੀ ਰਣਨੀਤੀ ਘੜੀ ਜਾ ਰਹੇ ਹੋ, ਉਸ ਤੋਂ ਇਹ ਸਾਫ ਸੰਕੇਤ ਹੈ ਕਿ ਕੇਂਦਰ ਸਰਕਾਰ ਇਹ ਦੱਸਣ ਦੇ ਰੋਮ ਵਿੱਚ ਨਹੀਂ ਹੈ ਕਿ ਕੌਣ ਕੌਣ ਉਸ ਬੈਠਕ ਵਿੱਚ ਸ਼ਾਮਿਲ ਹੋਊਗਾ। ਸਰ ਇਸ ਦੀ ਵਜ੍ਹਾ ਕੀ ਮੰਨੀਏ? ਇਹਦਾ ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਮੀਟਿੰਗ ਪਹਿਲਾਂ ਤੋਂ ਹੀ ਬੇਸਿੱਟਾ ਹੋ ਜਾਵੇਗੀ, ਪਹਿਲਾਂ ਤੋਂ ਹੀ ਫੈਸਲਾ ਮੰਨ ਲਿਆ ਸੀ? ਨਹੀਂ ਜੀ, ਇਹ ਗੱਲ ਨਹੀਂ ਹੈ। ਸਰਕਾਰ ਨੇ ਸੱਦਾ ਦਿੱਤਾ ਤਾਂ ਸਰਕਾਰ ਦੇ ਜ਼ਿੰਮੇਵਾਰ ਬੰਦੇ ਉੱਥੇ ਬੈਠਣਗੇ। ਸਰਕਾਰ ਨੇ ਬੁਲਾਏ ਇਸੇ ਕਰਕੇ ਸੱਦਾ ਦਿੱਤਾ ਵੀ ਜ਼ਿੰਮੇਵਾਰ ਬੰਦੇ ਉਹਨਾਂ ਨਾਲ ਗੱਲ ਕਰਨਗੇ ਤਾਂ ਕਿ ਇਹ ਮਸਲੇ ਦਾ ਕੋਈ ਹੱਲ ਨਿਕਲੇ, ਕਿਉਂਕਿ ਇਹ ਬਹੁਤ ਹੀ ਗੰਭੀਰ ਮੁੱਦਾ। ਤੁਹਾਡੀ ਸਟੇਟ ਲੀਡਰਸ਼ਿਪ ਨੂੰ ਸਰ ਪਤਾ ਕੁਛ ਇਸ ਬਾਰੇ ਜਾਣਕਾਰੀ ਹੈ ਜਾਂ ਨਹੀਂ? ਤੁਹਾਡੀ ਇੱਕ ਤਾਲਮੇਲ ਕਮੇਟੀ ਬਣੀ ਹੈ ਸੁਰਜੀਤ ਜਿਆਨੀ ਹਰਾਂ ਦੀ ਅਗਵਾਈ ਵਿੱਚ, ਉਸ ਨੂੰ ਕੁਛ ਪਤਾ ਹੈ ਜਾਂ ਨਹੀਂ? ਕਿਉਂਕਿ ਉਹ ਵਾਰ ਵਾਰ ਦਾਅਵੇ ਕਰ ਚੁੱਕੇ ਸਰ, ਇਸ ਮੰਚ ਤੇ ਵੀ ਉਹਨਾਂ ਨੇ ਦਾਅਵਾ ਕੀਤਾ ਸੀਗਾ ਨਰਿੰਦਰ ਤੋਮਰ ਜਾਂ ਰਾਜਨਾਥ ਸਿੰਘ ਹਰੀ ਇਹ ਮੀਟਿੰਗ ਵਿੱਚ ਬੈਠਣਗੇ। ਸਰ ਬਹੁਤ ਉਹ ਪਹਿਲੇ ਸੱਦੇ ਤੋਂ ਪਹਿਲਾਂ ਉਹਨਾਂ ਨੇ ਇਹ ਦਾਅਵਾ ਕੀਤਾ ਸੀਗਾ। ਹਾਂਜੀ ਹਾਂਜੀ, ਸਾਡੇ ਕੇਂਦਰ ਦੇ ਨੁਮਾਇੰਦੇ ਆ, ਜੇ ਆਇਆ ਤੱਕ ਜ਼ਰੂਰ ਬੈਠਣਗੇ ਉਹ। ਦਰਸ਼ਨ ਸਿੰਘ ਜੀ, ਪੰਜਾਬ ਬੀਜੇਪੀ ਦੀ ਲੀਡਰਸ਼ਿਪ ਕੋਲੇ ਕੋਈ ਇਸ ਬਾਰੇ ਪੁਖਤਾ ਜਾਣਕਾਰੀ ਹੈ ਜਾਂ ਨਹੀਂ? ਦੇਖੋ ਜੀ, ਸਰਕਾਰ ਸੱਦਾ ਹੀ ਇਸ ਕਰਕੇ ਦਿੱਤਾ ਹੈ ਕਿ ਜ਼ਿੰਮੇਵਾਰ ਬੰਦੇ ਸਰਕਾਰ ਦੇ ਇਹਨਾਂ ਨਾਲ ਗੱਲ ਕਰਨਗੇ। ਚਲੋ ਠੀਕ ਹੈ ਸਰ, ਜੋ ਮੈਂਬਰੀ ਕਮੇਟੀ ਦਾ ਫੈਸਲਾ ਹੋਇਆ ਉਹਨਾਂ ਦੀ ਸਿੱਧੀ ਗੱਲਬਾਤ ਵੀ ਹੋਈ, ਉਹਨਾਂ ਦੀ ਸਿੱਧੀ ਸੈਂਟਰ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਵੀ ਹੋਈ ਹੈ, ਉਹਦੇ ਨਾਲ ਉਹਨਾਂ ਨੇ ਬੈਠਣ ਨਾਲ ਇਹ ਫੈਸਲਾ ਲਿਆ। ਹਾਂਜੀ ਗੁਰਮਨੀਤ ਮਾਂਗਟ, ਕੀ ਕਹਿ ਰਹੇ ਹੋ? ਕੇਪੀ ਜੀ, ਇੱਦਾਂ ਦਾ ਹੀ ਇੱਕ ਡੈਲੀਗੇਸ਼ਨ ਇਹਨਾਂ ਨੇ ਯੂਪੀ ਤੋਂ ਵੀ ਸੱਦਿਆ ਸੀ, ਯੂਪੀ ਦੇ ਵਿੱਚੋਂ ਵੀ ਇਹਨਾਂ ਨੇ ਡੈਲੀਗੇਸ਼ਨ ਸੱਦਿਆ ਸੀ। ਔਰ ਮੈਂ ਤੁਹਾਨੂੰ ਉੱਥੋਂ ਦੀ ਸਿਚੁਏਸ਼ਨ ਦੱਸ ਦਿੰਦਾ ਹਾਂ, 950 ਤੋਂ ਲੈ ਕੇ 1200 ਇਦੋਂ ਵੱਧ ਰੇਟ ਨਹੀਂ ਮਿਲ ਰਿਹਾ ਹੈ। 950 ਤੋਂ 1200 ਇਹ ਦੋ ਸਲੈਬ ਦੇ ਵਿੱਚ ਰੇਟ ਮਿਲ ਰਿਹਾ। ਔਰ ਲਾਸਟ ਵੀਕ ਇਹਨਾਂ ਨੇ ਯੂਪੀ ਤੋਂ ਵੀ ਡੈਲੀਗੇਸ਼ਨ ਸੱਦਿਆ ਸੀ। ਹੁਣ ਗੱਲ ਇਹ ਹੈ ਵੀ ਇਹਨਾਂ ਦੀ ਇੰਟੈਂਸ਼ਨ ਹੀ ਨਹੀਂ ਹੈਗੀ, ਇਹਨਾਂ ਦੀ ਇੰਟੈਂਸ਼ਨ ਕਲੀਅਰ ਨਹੀਂ, ਇਹਨਾਂ ਦੀ ਮੈਲਾਫਾਈਡ ਇੰਟੈਂਸ਼ਨ ਹੈਗੀ ਹੈ। ਸੱਦ ਲੈਣ ਬਹੁਤ ਚੰਗੀ ਹੈ, ਮੈਂ ਤਾਂ ਕਹਿੰਦਾ ਦੇਰ ਹੈ ਦਰੁਸਤ ਹੈ, ਜੇ ਸੱਦਣਾ ਹੀ ਸੀਗਾ ਤੁਸੀਂ ਪਹਿਲੇ ਹੀ ਸੱਦ ਲੈਂਦੇ, ਅੱਜ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ। ਇਹ ਹਲੇ ਵੀ ਝੂਠੇ ਆਸਵਾਸ਼ਨ ਦੇਣ ਤੇ ਲੱਗੇ ਹੋਏ ਨੇ, ਠੀਕ ਹੈ, ਸਿਰਫ ਝੂਠੇ ਆਸਵਾਸ਼ਨ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਕਿਸਾਨ ਲੋਲੀਪੋਪ ਨਾਲ ਨਹੀਂ ਮੰਨਣ ਵਾਲੇ। ਇਸ ਗੱਲ ਨਾਲ ਮੈਂ ਸੋਚਣਾ ਹੈ, ਪ੍ਰੋਫੈਸਰ ਮਨਜੀਤ ਸਿੰਘ ਵੀ ਐਗਰੀ ਹੋਣ ਕਰਨਗੇ ਤੇ ਅਰਸ਼ਦੀਪ ਕਲੇਰ ਹੁਣੀ ਵੀ ਐਗਰੀ ਕਰਨਗੇ ਵੀ ਵੀ ਆਰ ਓਨ ਅ ਵੈਰੀ ਸੀਰੀਅਸ ਨੋਟ ਹੇਅਰ, ਪੰਜਾਬ ਦੇ ਸਰਵਾਈਵਲ। ਸਰ ਜੇ ਤੁਸੀਂ ਸੀਰੀਅਸ ਨੋਟ ਤੇ ਹੁੰਦੇ ਸਰ, ਹੁਣ ਤੱਕ ਵਿਧਾਨ ਸਭਾ ਸੈਸ਼ਨ ਤੁਸੀਂ ਵੀ ਸੱਦਿਆ ਹੁੰਦਾ ਸਰ, ਤੁਸੀਂ ਵੀ ਪ੍ਰੋਮਿਸ ਕੀਤਾ ਕਿਸਾਨਾਂ ਨਾਲ, ਤੁਸੀਂ ਕਿੱਥੋਂ ਪੂਰਾ ਕਰ ਲਿਆ ਕਈ ਸੈਸ਼ਨ ਸੱਦਾਂਗੇ? ਕੇਪੀ ਜੀ, ਉਹਦੇ ਬਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ ਵੀ ਹਾਲੇ ਸੈਸ਼ਨ ਕੋਈ ਨਹੀਂ ਸੱਦਿਆ ਹੈਗਾ, ਲੇਕਿਨ ਸੈਸ਼ਨ ਸੱਦਿਆ ਜਾ ਰਿਹਾ ਹੈ। ਠੀਕ ਹੈ, ਹਾਂ, ਵੇਟ ਤੁਸੀਂ ਬਹੁਤ ਕਰਾਈ ਕਿਸਾਨਾਂ ਦੀ। ਅਰਸ਼ਦੀਪ ਕਲੇਰ ਸਰ, ਤੁਸੀਂ ਤਾਂ ਬੀਜੇਪੀ ਦੇ ਸਹਿਯੋਗੀ ਰਹੇ ਹੋ, ਸਰਕਾਰ ਦੇ ਵਿੱਚ ਰਹੇ ਹੋ, ਤੁਹਾਨੂੰ ਤਾਂ ਪਤਾ ਹੋਊਗਾ ਕਿ ਬੀਜੇਪੀ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਇਹ ਬੀਜੇਪੀ ਦੀ ਸਰ ਕੋਈ ਰਣਨੀਤੀ ਸਮਝੀ ਜਾਵੇ ਕਿ ਕੱਲ੍ਹ ਉੱਥੇ ਖੇਤੀਬਾੜੀ ਮੰਤਰੀ ਅਤੇ ਕੋਈ ਹੋਰ ਵਜ਼ੀਰ ਆ ਜਿਹੜਾ ਉੱਥੇ ਸ਼ਾਮਿਲ ਹੋਊਗਾ ਬੈਠਕ ਦੇ ਵਿੱਚ, ਇਸ ਲਈ ਪਹਿਲਾਂ ਨਹੀਂ ਦੱਸ ਰਹੇ ਹੋ ਵੀ ਆਹਮੋ ਸਾਹਮਣੇ ਕਰਾ ਦਾਂਗੇ ਸਾਰੀ ਗੱਲਬਾਤ? ਕੇਪੀ ਜੀ, ਗੱਲ ਇਹ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਡਿਮਾਂਡ ਹੈ ਕਿ ਬਹੁਤ ਵੱਡਾ ਤੇ ਬਹੁਤ ਸੰਜੀਦਾ ਇਸ਼ੂ ਹੈ, ਤਾਂ ਮੈਨੂੰ ਪਤਾ ਨਹੀਂ ਏਦਾਂ ਕਿਉਂ ਲੱਗ ਰਿਹਾ ਕਿ ਬੀਜੇਪੀ ਨੂੰ ਕੀ ਪ੍ਰੋਬਲਮ ਹੈ ਪ੍ਰਧਾਨ ਮੰਤਰੀ ਸਾਹਿਬ ਸਿੱਧਾ ਸੰਵਾਦ ਕਰਨ। ਵੈਸੇ ਵੀ ਤਾਂ ਮਨ ਕੀ ਬਾਤ ਦੇ ਵਿੱਚ ਲੋਕਾਂ ਨਾਲ ਸੰਵਾਦ ਕਰਨਾ ਚਾਹੁੰਦੇ, ਜੇ ਅੱਜ ਦੇਸ਼ ਦਾ ਅੰਨਦਾਤਾ ਸੰਵਾਦ ਕਰਨਾ ਚਾਹੁੰਦਾ ਤਾਂ ਕਿਉਂ ਨੀ ਉਹਨਾਂ ਲਈ ਉਹ ਘੰਟਾ ਕੱਢਦੇ? ਤੇ ਮੈਨੂੰ ਲੱਗਦਾ ਪ੍ਰਧਾਨ ਮੰਤਰੀ ਸਾਹਿਬ ਸਿੱਧੀ 1-to-1 ਗੱਲ ਕਰਨ, ਮਸਲੇ ਦਾ ਸ਼ਾਇਦ ਕੋਈ ਹੱਲ ਨਿਕਲਿਆ ਆਵੇ। ਦੂਜੇ ਪਾਸੇ ਜਿਸ ਹਿਸਾਬ ਨਾਲ ਬੀਜੇਪੀ ਦੀਆਂ ਲਗਾਤਾਰ ਸਟੇਟਮੈਂਟ ਆ ਰਹੀਆਂ, ਕੱਲ ਮੈਂ ਹਰਜੀਤ ਗਰੇਵਾਲ ਸਾਹਿਬ ਨਾਲ ਇੱਕ ਮੰਚ ਸਾਂਝਾ ਕੀਤਾ ਔਰ ਉਹਨਾਂ ਨੇ ਬੜਾ ਕਲੀਅਰ ਕਰਤਾ, ਬਈ ਜੋ ਮਰਜ਼ੀ ਕਹਿ ਲਓ, ਇਹ ਤਾਂ ਨਹੀਂ, ਐਕਟ ਤਾਂ ਨਹੀਂ ਰੱਦ ਹੋਣੇ, ਕੋਈ ਗੱਲ ਕਰਨੀ ਹੈ ਤਾਂ ਕਰ ਲਓ। ਔਰ ਹਰਜੀਤ ਗਰੇਵਾਲ ਸਾਹਿਬ ਨੂੰ ਮੈਂ ਪੰਜਾਬ ਦਾ ਇੱਕ ਬਹੁਤ ਸੀਨੀਅਰ ਚਿਹਰਾ ਮੰਨਦਾ, ਸਾਰੇ ਸਤਿਕਾਰਯੋਗ ਹੈ,
दर्शन सिंह जी भी सत्कारयोग है, हरजीत गरेवाल साहब की उही बोली है जो RSS कहती है या BJP कहती है। और अगर उन्होंने यह स्टैंड है कि यह तो रद्द होने तो इतों पता लगता है कि सेंटर लीडरशिप की सोच रही है। सो मैं यह लगता है कि मैं तो तोमर साहब न भी उसते नहीं गिणता, BJP वालों या घटो घट नड्डा साहब बैठन, राजनाथ साहब बैठन या प्रधानमंत्री मोदी साहब बैठन जे किसानों का कोई मसला हल करना है, क्योंकि यह मैं नहीं लगता कि अफसर के लैवल की या सैकटरी के लैवल की ये कोई गलबात हैगी। इस मीटिंग तो कोई आस नहीं जापती अर्शदीप क्लेयर? जिन्ना चेर BJP का कोई वड्डा चेहरा क्रेडिबल चेहरा किसानों के सामने बह के कोई कमिटमेंट नहीं करता तो मैनू इस मीटिंग तो कोई आस नहीं जापती। ठीक है, एक छोटा जा ब्रेक लगे वापस आया गुरमित मांगट। दिल्ली की बैठक लिए पंजाब की तैयारी की हैगी, सवाल यह भी पूछना लाजमी है, प्रोफेसर मनजीत सिंह उत्थे बैठे थे कि तैयारियां की गई ने, किहो जिहा उत्थे सवाल पूछे जाने हैं, क्योंकि तीन खेती कानून है जिन्हां नाल ए रिलेटड सारे सवाल है, जिन्हां नाल रलदे मिलदे सवाल है, तो उन्होंने सवालों के जवाब भी उन्होंने पता है कि उत्थों जवाब की आएगा, पर उसका काउंटर सवाल किहड़ा होगा, यह सवाल भी उन्होंने तैयार किए होंगे जरूर। वापस आ रहे सवाल असं ये पूछ रहे इस डिबेट में खेती कानून के पंजाब की होंद के सवाल से दिल्ली किन्नी संजीदा। ਗੁਰਮਿਤ ਮਾਂਗਟ ਤੁਸੀਂ ਆਪਣੀ ਗੱਲ ਪੂਰੀ ਕਰ ਲਓ, ਤੁਸੀਂ ਹੱਥ ਖੜਾ ਕੀਤਾ ਸੀਗਾ। ਕੇਪੀ ਜੀ ਮੇਰਾ ਸਿਰਫ ਇੱਕ ਤੋਂ ਹੀ ਵੱਡਾ ਕੰਸਰਨ ਹੈ, ਅਰਸ਼ਦੀਪ ਜੀ ਨੇ ਗੱਲ ਕੀਤੀ ਵੀ ਕ੍ਰੈਡੀਬਲ ਚਿਹਰਾ ਹੋਣਾ ਚਾਹੀਦਾ, ਪਰ ਕ੍ਰੈਡੀਬਲ ਚਿਹਰਾ ਹੈ ਕੌਣ? ਹੁਣ ਪ੍ਰਧਾਨ ਮੰਤਰੀ ਤੋਂ ਵੱਡਾ ਤਾਂ ਕ੍ਰੈਡੀਬਲ ਚਿਹਰਾ ਹੋ ਨਹੀਂ ਸਕਦਾ ਦੇਸ਼ ਦੇ ਵਿੱਚ। ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੀ ਵਾਰ ਦੇਸ਼ ਨੂੰ ਕਹਿ ਕੇ ਝੂਠ ਬੋਲਿਆ ਆ। ਪਹਿਲਾਂ ਉਹਨਾਂ ਨੇ ਨੋਟਬੰਦੀ ਵੇਲੇ ਕਿਹਾ ਵੀ ਮੈਨੂੰ ਕਿੰਨੇ ਦਿਨਾਂ ਦਾ ਟਾਈਮ ਦੇ ਦਿਓ, ਮੈਨੂੰ ਚੁਰਾਏ ਤੇ ਖੜਾ ਕਰਕੇ ਜੋ ਕਰ ਦਿਓ, ਕਾਲਾ ਧਨ ਵਾਪਸ ਆ ਜਾਊਗਾ, ਕੁਛ ਨਹੀਂ ਆਇਆ। ਫਿਰ ਚੀਨ ਵਾਲਾ ਇੰਸੀਡੈਂਟ ਲੈ ਲਓ, ਕੋਈ ਆਇਆ ਨਹੀਂ, ਕੋਈ ਗਿਆ ਨਹੀਂ। ਸੋ ਕ੍ਰੈਡੀਬਿਲਿਟੀ ਮਤਲਬ ਹੂ ਇਜ਼ ਕ੍ਰੈਡੀਬਲ ਇਨਫ, ਪੁਆਇੰਟ ਇਹ ਹੈ। ਔਰ ਜਿਹੜੀ ਇਹ ਨਾ ਮੇਰਾ ਫਿਰ ਬੜਾ ਹੀ ਛੋਟਾ ਜਿਹਾ ਪੁਆਇੰਟ ਹੈ ਜੀ, ਕਿਸਾਨ ਭਰਾ ਮੈਂ ਵੀ ਕਿਸਾਨ ਹੈ, ਅਸੀਂ ਕਿਹਦੇ ਵੱਲ ਦੇਖੀਏ, ਕਿਹਦੀ ਕ੍ਰੈਡੀਬਿਲਿਟੀ ਉਹਨੂੰ ਦੇਖੀਏ? ਜਿਹੜਾ ਬੰਦਾ ਕਹਿ ਕੇ ਮੁੱਕਰ ਜਾਂਦਾ ਉਹਦੀ ਕੀ ਕ੍ਰੈਡੀਬਿਲਿਟੀ ਹੋ ਸਕਦੀ? ਸਿੰਪਲ ਜਿਹਾ ਇਹਦਾ ਇੱਕੋ ਹੀ ਹੱਲ ਹੈ, ਕਾਨੂੰਨ ਦੇ ਵਿੱਚ ਜਿਹੜਾ ਕਿਸਾਨ ਚਾਹੁੰਦੇ ਨੇ। ਤਾਂ ਹੀ ਤੁਸੀਂ ਗਵਰਨਮੈਂਟ ਮੰਗਟ ਕਿਸਾਨਾਂ ਨੂੰ ਕਹਿ ਰਹੇ ਹੋ ਕਿ ਟਰੈਕ ਤੋਂ ਉੱਠ ਜਾਓ, ਇਸੇ ਲਈ ਕਹਿ ਰਹੇ ਹੋ? ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਕ੍ਰੈਡੀਬਿਲਿਟੀ ਸ਼ੱਕ ਕਰ ਰਹੇ ਹੋ, ਦੂਜੇ ਪਾਸੇ ਕਿਸਾਨਾਂ ਨੂੰ ਕਹਿ ਰਹੇ ਹੋ ਤੁਸੀਂ ਟਰੈਕ ਤੋਂ ਉੱਠ ਜਾਓ। ਗਵਰਨਮੈਂਟ ਮੰਗਟ ਤੁਸੀਂ ਵੀ ਡਬਲ ਸਿਆਸਤ ਕਰਦੇ ਪਏ ਹੋ? ਨਹੀਂ ਕੇਪੀ ਜੀ, ਦੇਖੋ ਗੱਲ ਇਹ ਹੈ ਵੀ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ, ਔਰ ਮੈਂ ਜਿਵੇਂ ਕਿ ਤੁਹਾਨੂੰ ਆਲਰੇਡੀ ਪਹਿਲਾਂ ਦੱਸ ਚੁੱਕਿਆ ਆ, ਅਰਸ਼ਦੀਪ ਜੀ ਨੂੰ ਵੀ ਜ਼ਿਆਦਾ ਪਤਾ ਹੈ, ਹਾਈ ਕੋਰਟ 'ਚ ਲਾਇਰ ਨੇ, ਹਾਈ ਕੋਰਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਟੇਟ ਨੂੰ ਨੋਟਿਸ ਸਰਵ ਕੀਤਾ ਹੋਇਆ ਇਸ ਕੰਮ ਦੇ ਉੱਤੇ, ਜਵਾਬਦੇਹੀ ਮੰਗੀ ਹੈ ਵੀ ਇਹਨਾਂ ਨੂੰ ਕਿਉਂ ਨਹੀਂ ਹਟਾਇਆ, ਕਿਉਂ ਨਹੀਂ ਹਟਾ ਰਹੇ ਹੈਗੇ। ਦੂਜੀ ਗੱਲ ਇਹ ਤਾਂ ਮਿਸਟਰ ਮਾਂਗਟ ਇਹ ਤੁਹਾਨੂੰ ਪਹਿਲਾਂ ਵੀ ਪਤਾ ਸੀਗਾ, ਹਾਈ ਕੋਰਟ ਆ ਇਸ ਦੇ ਵਿੱਚ ਦਖਲਦਾਜ਼ੀ ਕਰ ਸਕਦਾ, ਸੁਪਰੀਮ ਕੋਰਟ ਆ ਸ਼ਹੀਨ ਬਾਗ 'ਤੇ ਉਹਦੇ ਆਰਡਰ ਆ ਚੁੱਕੇ, ਜਜਮੈਂਟ ਆ ਚੁੱਕੀ ਹੈ। ਗੁਰਮਿਤ ਮਾਂਗਟ ਇਹ ਸਭ ਤੋਂ ਇਹ ਸਭ ਚੀਜ਼ਾਂ ਤੁਹਾਨੂੰ ਪਹਿਲਾਂ ਵੀ ਪਤਾ ਸੀਗੀਆਂ, ਫਿਰ ਤੁਸੀਂ ਉਦੋਂ ਕਿਉਂ ਕਹਿ ਰਹੇ ਸੀਗੇ ਦਿੱਲੀ ਚਲੋ ਅਸੀਂ ਤੁਹਾਡੇ ਨਾਲ ਹੈ? ਬਿਲਕੁਲ, ਅਸੀਂ ਅੱਜ ਵੀ ਕਹਿ ਰਹੇ ਹਾਂ ਦਿੱਲੀ ਚਲੋ ਅਸੀਂ ਨਾਲ ਹੈ, ਦਿੱਲੀ ਇਹ ਜਾਣ ਦਿੰਦੇ ਆ, ਦਰਸ਼ਨ ਸਿੰਘ ਜੀ ਦੱਸ ਦੇਣ ਦਿੱਲੀ ਹਰਿਆਣੇ 'ਚ ਵੜਨ ਦਿੰਦੇ ਆ, ਇਹ ਦਰਸ਼ਨ ਸਿੰਘ ਜੀ ਦੱਸ ਦੇਣ ਹਰਿਆਣੇ 'ਚ ਵੜਨ ਦਿੰਦੇ। ਠੀਕ ਹੈ, ਹਾਂ ਮਿਸਟਰ ਕਲੀਅਰ, ਅਸੀਂ ਅੱਜ ਵੀ ਕਹਿ ਰਹੇ ਹਾਂ ਦਿੱਲੀ ਚਲੋ ਅਸੀਂ ਤੁਹਾਡੇ ਨਾਲ ਹੈ। ਠੀਕ ਹੈ, ਅੱਜ ਮੈਂ ਤੁਹਾਡੀਆਂ ਸੁਣਨੀ ਆ ਸਰ, ਤੁਸੀਂ ਕਹਿਣਾ ਕਿ ਚਾਹੁੰਦੇ ਹੋ ਬੈਠਕ ਤੋਂ ਪਹਿਲਾਂ, ਉਸ ਤੋਂ ਬਾਅਦ ਤੁਹਾਡੇ ਬਿਆਨ ਹੈ, ਤੁਹਾਨੂੰ ਸੁਣਾਊਂਗਾ ਮੈਂ ਬਾਅਦ 'ਚ। ਹਾਂ ਮਿਸਟਰ ਕਲੀਅਰ, ਮਾਂਗਟ ਸਾਹਿਬ ਨੂੰ ਮੈਂ ਯਾਦ ਕਰਾ ਦਿਆਂ ਕਿ ਹਾਈ ਕੋਰਟ ਨੇ ਤਾਂ ਨੋਟਿਸ ਰਾਹੁਲ ਗਾਂਧੀ ਦੀ ਰੈਲੀਆਂ ਤੇ ਵੀ ਕੱਢਿਆ ਹੋਇਆ ਹੈ ਕਿ ਉਹ ਰੈਲੀਆਂ ਕਿੱਦਾਂ ਹੋ ਗਈਆਂ ਫਿਰ। ਸੋ ਗੱਲ ਇਦਾਂ ਦੀ ਨਹੀਂ, ਗੱਲ ਅੱਜ ਦੀ ਇਹ ਹੈਗੀ ਹੈ ਕਿ ਆਪਾਂ ਕਿਸਾਨਾਂ ਦਾ ਪਤਾ ਚਾਹੁੰਦੇ ਹਾਂ। ਮੈਂ ਕਿਸਾਨਾਂ ਦੇ ਸਟੈਪ ਦਾ ਅੱਜ ਵੀ ਵੈਲਕਮ ਕਰਦਾ ਕਿ ਉਹਨਾਂ ਨੇ ਆਪਣੀ ਬੋਨਾਫਿਡੇ ਦਿਖਾਈ ਹੈ, ਨਹੀਂ ਤਾਂ ਕੱਲ ਨੂੰ ਕਿਸਾਨਾਂ ਦੇ ਉੱਤੇ ਇਲਜ਼ਾਮ ਲਾਉਂਦੀਆਂ ਏਜੰਸੀਆਂ ਕਿ ਜੀ ਇਹ ਗੱਲਬਾਤ ਹੀ ਨਹੀਂ ਕਰਨਾ ਚਾਹੁੰਦੀਆਂ। ਹੁਣ ਕਿਸਾਨਾਂ ਵੱਲੋਂ ਜਦੋਂ ਆਪਣਾ ਵਿਊ ਪੁਆਇੰਟ ਕਲੀਅਰ ਕਰ ਦਿੱਤਾ ਗਿਆ, ਹੁਣ ਗੱਲ ਸੈਂਟਰ ਸਰਕਾਰ ਦੀ ਹੈ, ਸੈਂਟਰ ਸਰਕਾਰ ਦੀ ਨੀਅਤ ਦੀ ਹੈ। ਹੁਣ ਅਗਰ ਸੱਚਮੁੱਚ ਕੇਂਦਰ ਦੀ ਸਰਕਾਰ ਕਿਸਾਨਾਂ ਦਾ ਕੋਈ ਭਲਾ ਕਰਨਾ ਚਾਹੁੰਦੀ ਹੈ ਤਾਂ ਹੁਣ ਕੱਲ ਨੂੰ ਕੋਈ ਕਮਿਟਮੈਂਟ ਕਰੇ ਔਰ ਕਰਕੇ ਦਿਖਾਵੇ, ਨਹੀਂ ਤਾਂ ਐਸੇ ਜਿਹੜੀਆਂ ਮੀਟਿੰਗਾਂ ਨੇ ਅਗਰ ਉਹ ਸੈਕਟਰੀ ਲੈਵਲ ਤੱਕ ਰਹਿ ਗਈਆਂ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਨਤੀਜੇ ਤੇ ਪਹੁੰਚਣ। ਠੀਕ ਹੈ, ਪ੍ਰੋਫੈਸਰ ਮਨਜੀਤ ਸਿੰਘ, ਸਰ ਆਪਾਂ ਥੋੜ੍ਹਾ ਜਿਹਾ ਸੰਜੀਦਗੀ ਵਾਲਾ ਸਵਾਲ ਕਰ ਲਈਏ ਇੱਕ, ਪ੍ਰੋਫੈਸਰ ਮਨਜੀਤ ਸਿੰਘ, ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਡਿਬੇਟ ਵਿੱਚੋਂ ਕੁਝ ਤੱਥ ਨਿਕਲ ਕੇ ਬਾਹਰ ਆਉਣ, ਪਰ ਮੈਨੂੰ ਉਮੀਦ ਘੱਟ ਜਾਪਦੀ ਪਈ ਹੈ ਕਿਉਂਕਿ ਸਾਰਾ ਕੁਝ ਮੁੱਦਾ ਉੱਥੇ ਹੀ ਅਟਕਿਆ ਹੋਇਆ ਕਿ ਬੈਠਕ ਹੋ ਕਿੰਨੇ ਨਾਲ ਰਹੀ ਹੈ। ਪ੍ਰੋਫੈਸਰ ਮਨਜੀਤ ਸਿੰਘ, ਚਲੋ ਇਹ ਸਵਾਲ ਦਾ ਜਵਾਬ ਆ, ਪਤਾ ਨਹੀਂ BJP ਕੋਲ ਵੀ ਨਹੀਂ ਹੈਗਾ, ਮੇਰੇ ਕੋਲ ਤਾਂ ਹੋਣਾ ਕੀ ਸੀਗਾ। ਪ੍ਰੋਫੈਸਰ ਮਨਜੀਤ ਸਿੰਘ, ਸਰ ਕਿਸਾਨ ਨੁਮਾਇੰਦੇ ਜਿਹੜੇ 7 ਮੈਂਬਰ ਚੁਣੇ ਗਏ ਆ, ਮਿਸਟਰ ਰਾਜੇਵਾਲ ਹੈ, ਦਰਸ਼ਨਪਾਲ ਹੈ, ਸੁਰਜੀਤ ਸਿੰਘ ਫੂਲ ਹੈ, ਜਗਜੀਤ ਸਿੰਘ ਡੱਲੇਵਾਲ ਹੈ, ਜਗਮੋਹਨ ਸਿੰਘ ਹੈ, ਕੁਲਵੰਤ ਸਿੰਘ ਹੈ, ਸਤਨਾਮ ਸਿੰਘ ਸਾਹਨੀ ਹੈ, ਇਹਨਾਂ ਵਿੱਚੋਂ ਬਹੁਤੇ ਸਰ ਸਾਡੇ ਕੋਲ ਇੱਥੇ ਸਟੂਡੀਓ ਵਿੱਚ ਵੀ ਬੈਠਦੇ ਰਹੇ ਆ, ਮੈਨੂੰ ਇਹਨਾਂ ਦੀ ਸਮਝ 'ਤੇ ਕੋਈ ਸ਼ੱਕ ਨਹੀਂ। ਪ੍ਰੋਫੈਸਰ ਮਨਜੀਤ ਸਿੰਘ, ਇਹਨਾਂ ਨੇ ਸਰ ਕੋਈ ਵੱਖਰੀ ਤਿਆਰੀ ਕੀਤੀ ਹੈ, ਕੋਈ ਵੱਖਰੇ ਡਰਾਫਟ ਤਿਆਰ ਕੀਤੇ ਹੈ, ਕੋਈ ਵੱਖਰੀ ਨੋਟਿੰਗ ਤਿਆਰ ਕੀਤੀ ਹੈ ਪ੍ਰੋਫੈਸਰ ਮਨਜੀਤ ਸਿੰਘ?
ਨਹੀਂ ਬਿਲਕੁਲ, ਉੱਥੇ ਉਹਨਾਂ ਕੋਲ ਪੂਰਾ ਡਾਕੂਮੈਂਟ ਤਿਆਰ ਹੈਗੇ ਆ। ਪਹਿਲਾਂ ਉਹਨਾਂ ਨੇ ਭੂਮਿਕਾ ਬਣਾਈ ਆ ਸਾਰੇ ਕੇਸ ਦੀ ਕਿ ਅਸੀਂ ਕਿਉਂ ਇਹ ਚੀਜ਼ਾਂ ਸਾਰੀਆਂ ਜੋ ਅਸੀਂ ਮੰਗਾਂ ਕਰ ਰਹੇ ਹਾਂ ਉਹ ਕਿਉਂ ਕਰ ਰਹੇ ਹਾਂ, ਉਹਦਾ ਲੌਜਿਕ ਬਿਲਡ ਕਰਕੇ ਫਿਰ ਉਹ ਪੂਰੀਆਂ ਬਕਾਇਦਾ ਬਰੀਫ ਦੇ ਵਿੱਚ ਐਂਡ ਦੇ ਵਿੱਚ ਉਹ ਜਿਹੜੀਆਂ ਮੰਗਾਂ ਉਹਨਾਂ ਨੇ ਕੀ ਆ ਉਹਨਾਂ ਦੇ ਉਹ ਸਮਰੀ ਉੱਥੇ ਪੇਸ਼ ਕਰਨਗੇ। ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿਹੜੇ ਮਾਂਗਟ ਜੀ ਕਹਿ ਰਹੇ ਆ ਕਿ ਇਹ ਅੱਜ ਉੱਥੇ ਬਾਜਵਾ ਜੀ ਆਏ ਸੀਗੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਦੇ ਨਾਲ ਸੁੱਖ ਸਰਕਾਰ ਗਿਆ ਸੀ, ਉੱਥੇ ਸੀਐਮ ਦੇ ਓਐਸਡੀ ਵੀ ਸੀਗੇ ਉਹ ਕੈਪਟਨ ਸਾਹਿਬ, ਤਾਂ ਕੁੱਲ ਮਿਲਾ ਕੇ ਉੱਥੇ ਜਿਹੜੀਆਂ ਗੱਲਾਂ ਹੋਈਆਂ ਬਿਲਕੁਲ ਜਿਵੇਂ ਮਾਂਗਟ ਜੀ ਕਹਿ ਰਹੇ ਆ, ਇੰਝ ਹੀ ਤ੍ਰਿਪਤ ਰਜਿੰਦਰ ਸਿੰਘ ਹੋਣੀ ਬਾਜਵਾ ਨੇ ਇੰਝ ਹੀ ਕਿਹਾ, ਅਸੀਂ ਤੇ ਤੁਹਾਡੇ ਨਾਲ ਆ, ਸਾਡਾ ਇੱਕੋ ਮਿਸ਼ਨ ਆ, ਸਾਡੀ ਇੱਕੋ ਮੰਸ਼ਾ ਹੈ। ਪਰ ਸਵਾਲ ਫਿਰ ਸਾਰਾ ਇਹੋ ਹੀ ਹੋਇਆ ਕਿ ਜਦੋਂ ਕਿਸਾਨਾਂ ਨੇ ਇਹ ਕਿਹਾ ਕਿ ਤੁਸੀਂ ਆਪਣੇ ਵਾਅਦੇ ਪੂਰੇ ਨਹੀਂ ਕਰ ਰਹੇ, ਕਾਂਗਰਸ ਨਹੀਂ ਕਰ ਰਹੀ, ਤਾਂ ਉਹਨਾਂ ਨੇ ਦੱਬ ਕੇ ਕਿਹਾ, ਜਦੋਂ ਥੋੜ੍ਹਾ ਜਿਹਾ ਜਾਣੀ ਆਪਣੇ ਵੱਲੋਂ ਤੇਵਰ ਤਿੱਖੇ ਕੀਤੇ ਕਿ ਫਿਰ ਤੁਸੀਂ ਦੇਖ ਲਓ ਜੋ ਬੀਜੇਪੀ ਦਾ ਹਾਲ ਆ ਉਹ ਤੁਹਾਡਾ ਵੀ ਹੋਊਗਾ, ਤਾਂ ਇਕਦਮ ਭੜਕ ਗਏ ਕੈਪਟਨ ਸਾਹਿਬ, ਕਹਿੰਦੇ ਕਿ ਮੈਨੂੰ ਧਮਕੀਆਂ ਮੱਤ ਦਿਓ, ਮੈਂ ਇਸ ਤਰ੍ਹਾਂ ਉਹ ਸਾਰੀ ਗੱਲ ਉਹਨਾਂ ਨੇ ਸਾਫ਼ ਸਾਫ਼ ਉੱਥੇ ਕਹੀ। ਤਾਂ ਮੇਰਾ ਕਹਿਣ ਦਾ ਮਤਲਬ ਇਸ ਗੱਲ ਦੇ ਉੱਤੇ ਇਹ ਹੈਗਾ ਕਿ ਕਾਂਗਰਸ ਨੂੰ ਉਹ ਕਹਿ ਤੇ ਰਹੀ ਆ ਕਿ ਸਾਡਾ ਦਿਲ ਤੁਹਾਡੇ ਨਾਲ ਧੜਕਦਾ ਆ, ਅਸੀਂ ਬਹੁਤ ਹੀ ਤੁਹਾਡੇ ਨਾਲ ਆ, ਬਿਲਕੁਲ ਜਿੰਨਾ ਤੁਹਾਨੂੰ ਦੁੱਖ ਆ ਉਹਦੇ ਨਾਲ ਸਾਨੂੰ ਜਦ ਦੁੱਗਣਾ ਦੁੱਖ ਆ, ਪਰ ਪ੍ਰੈਕਟੀਕਲੀ ਧਰਾਤਲ ਤੇ ਕੁਛ ਨਹੀਂ ਹੋ ਰਿਹਾ। ਜੇ ਕੁਛ ਹੋ ਰਿਹਾ ਤਾਂ ਉਹਦੇ ਉਲਟ ਆਵਾਜ਼ ਹੀ ਥੋੜੀ ਬਹੁਤ ਆ ਰਹੀ ਆ। ਤੁਸੀਂ ਜਿਸ ਤਰ੍ਹਾਂ ਹੁਣ ਗੱਡੀਆਂ ਦਾ ਅੱਜ ਫਿਰ ਉਹ ਕਹਿ ਕੇ ਗਏ ਕਿ ਤੁਹਾਨੂੰ ਥੋੜ੍ਹਾ ਜਿਹਾ ਟਰੈਕ ਖਾਲੀ ਕਰਨੇ ਚਾਹੀਦੇ, ਉਹ ਕਹਿੰਦੇ ਜੀ ਪਰਸੋਂ ਫੈਸਲਾ ਹੋਊਗਾ 15 ਤੋਂ, ਦਿੱਲੀ ਤੋਂ ਆਉਣ ਤੋਂ ਬਾਅਦ। ਇਹ ਗੱਲਾਂ ਮੈਂ ਇਸ ਕਰਕੇ ਕਹਿ ਰਿਹਾ ਕਿ ਜੋ ਉਹਨਾਂ ਦੇ ਵਾਸਤੇ, ਜਦੋਂ ਮੈਂ ਹੀ ਉਹਨਾਂ ਨੂੰ ਸਵਾਲ ਕੀਤਾ, ਮੈਂ ਕਿਹਾ ਇਹ ਦੱਸੋ ਕਿ ਹੁਣ 15 ਦਿਨ ਹੋ ਗਏ ਆ ਵਾਅਦਾ ਕੀਤੇ ਨੂੰ, ਉਦੋਂ ਕਹਿੰਦੇ ਸੀਗੇ 3 ਵਾਰੀ ਵਾਅਦਾ ਕੀਤਾ। ਮੈਂ ਉਸ ਮੀਟਿੰਗ ਚ ਵਿੱਚ ਜਦੋਂ 29 ਤਰੀਕ ਨੂੰ ਮਿਲ ਕੇ ਆਇਆ ਚੀਫ ਮਿਨਿਸਟਰ ਸਾਹਿਬ ਨੂੰ, ਉਹਨਾਂ ਨੇ ਬਿਲਕੁਲ 3 ਵਾਰੀ ਕਿਹਾ ਸੀ ਕਿ ਮੈਂ, ਮੇਰੇ ਤੇ ਭਰੋਸਾ ਕਰੋ, ਮੈਂ ਸੈਸ਼ਨ ਥੱਕ ਰਿਹਾ। ਹੁਣ ਉਹ ਇਹ ਗੱਲ ਕੀ ਕਹਿ ਰਹੇ ਆ, ਇਹ ਕਹਿ ਰਹੇ ਕਿ ਦੇਖੋ ਜੀ ਅਜੇ ਅਸੀਂ ਇਹੋ ਜਿਹਾ ਕਾਨੂੰਨ ਲੈ ਕੇ ਆਉਣਾ ਜਿਹਦੀਆਂ ਬਰੀਕੀਆਂ ਅਸੀਂ ਐਂ ਬੜੇ ਡਿਟੇਲ ਦੇ ਵਿੱਚ ਤਿਆਰ ਕਰ ਰਹੇ ਹਾਂ, ਉਹ ਕਾਨੂੰਨਾਂ ਨੂੰ ਰਿਜੈਕਟ ਕਰਾਂਗੇ, ਪੰਜਾਬ ਦੇ ਹੱਕ 'ਚ ਇੱਕ ਨਵਾਂ ਕਾਨੂੰਨ ਬਣਾਵਾਂਗੇ, ਉਹ ਸਾਨੂੰ ਬੜੀ ਦੇਰ ਲੱਗ ਰਹੀ, ਇੰਝ ਨਹੀਂ ਕਰਨਾ ਚਾਹੀਦਾ। ਮੈਂ ਵੀ ਉਹਨਾਂ ਨੂੰ ਸਿੱਧਾ ਸਵਾਲ ਕੀਤਾ, ਕਿੰਨੀ ਦੇਰ ਲੱਗੂਗੀ, ਗੋਲ ਕਰ ਗਏ, ਉਹ ਸਵਾਲ ਨੂੰ ਹੀ ਗੋਲ ਕਰ ਗਏ। ਫਿਰ ਮੈਂ ਕਿਹਾ ਘੱਟੋ ਘੱਟ ਸੀਐਮ ਸਾਹਿਬ ਨੂੰ ਇੰਨਾ ਜ਼ਰੂਰ ਕਿਹੋ ਕਿ ਉਹ ਜੇ ਕੋਈ ਦੁਖੀ ਹੋਏ ਕਿਸਾਨ ਇਹੋ ਜਿਹੀ ਗੱਲ ਕਰਦੇ ਆ ਤੇ ਉਹ ਅੱਗਿਓਂ ਰਿਐਕਟ ਨਾ ਕਰਿਆ ਕਰਨ, ਹਾਲਾਤ ਪਹਿਲਾਂ ਹੀ ਰਾਜਨੀਤਿਕ ਟੈਂਪਰੇਚਰ ਬੜੀ ਚੜੀ ਆ। ਜਿਹੜੀ ਤੁਸੀਂ ਦੂਜੀ ਗੱਲ ਮੈਂ ਲਾਸਟ ਕਹਿ ਦਿਆਂ ਕਿਉਂਕਿ ਫਿਰ ਗੱਲ ਅੱਗੇ ਤੁਰੂਗੀ, ਉਹਨਾਂ ਨੇ 3-4 ਮੁੱਖ ਗੱਲਾਂ ਉੱਥੇ ਜਾ ਕੇ ਡਿਸਕਸ ਕਰਨੀਆਂ ਆ ਕੇ ਪੀ ਸਿੰਘ। ਪਹਿਲੀ ਗੱਲ ਤੇ ਤਿੰਨੇ ਹੀ ਐਕਟ ਜਿਹੜੇ ਆ ਉਹ ਸਾਨੂੰ ਮਨਜ਼ੂਰ ਨਹੀਂ, ਇਹ ਬਹੁਤ ਵੱਡੀ ਗੱਲ ਹੈਗੀ ਆ, ਔਰ ਇਹ ਤਾਂ ਇੱਥੋਂ ਹੀ ਇਹਦਾ ਮਤਲਬ ਹੈ ਗੱਲ ਇੱਥੋਂ ਹੀ ਅੱਗੇ ਨਹੀਂ ਤੁਰਨੀ। ਦੂਜੀ ਗੱਲ ਜਿਹੜੀ ਆ MSP ਰਹਿਣੀ ਚਾਹੀਦੀ ਆ, ਔਰ ਉਹਦਾ ਲੀਗਲ ਅਧਿਕਾਰ ਹੋਣਾ ਚਾਹੀਦਾ ਕਿਸਾਨਾਂ ਦਾ ਉਹ ਲੈਣ ਦਾ, ਔਰ ਉਹਦੇ ਤੇ ਪ੍ਰੋਕਿਓਰਮੈਂਟ ਹੋਣੀ ਚਾਹੀਦੀ, ਉਹਦੇ ਤੇ ਖਰੀਦ ਵੀ ਹੋਣੀ ਚਾਹੀਦੀ। ਇਕੱਲੀ MSP ਰਹਿਣ ਦਾ ਮਤਲਬ ਨਹੀਂ, ਉਹਦੇ ਉੱਤੇ ਸਰਕਾਰੀ ਏਜੰਸੀਆਂ ਵੱਲੋਂ ਪ੍ਰੋਕਿਓਰਮੈਂਟ ਹੋਣੀ ਚਾਹੀਦੀ। ਤੇ ਤੀਜਾ ਜਿਹੜਾ ਸਵਾਮੀਨਾਥਨ C2, ਮਤਲਬ C2 ਦਾ ਮਤਲਬ ਜਿਹ ਚ ਫੈਮਿਲੀ ਲੇਬਰ ਲੈਂਡ ਰੈਂਟ ਵਗੈਰਾ ਟੋਟਲ ਖਰਚਾ ਪਾ ਕੇ ਜਿਹੜਾ 50% ਉਹਦੀ ਆਮਦਨ ਇਨਕਰੀਜ਼ ਹੋਣੀ ਚਾਹੀਦੀ ਹੈ। ਇਹ 3-4 ਮੰਗਾਂ ਮੁੱਖ ਤੌਰ ਤੇ ਉੱਤੇ ਉਹਨਾਂ ਨੇ ਉੱਥੇ ਜਾ ਕੇ ਲੈ ਕੇ ਜਾ ਰਿਹਾ। ਇੱਕ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਇਹ ਸਭ ਦੇ ਵਿਚਾਲੇ ਇੱਕ ਪ੍ਰੈਸ ਰਿਲੀਜ਼ ਵੀ ਸਾਡੇ ਕੋਲ ਆ ਚੁੱਕੀ ਹੈ ਹਰਦੀਪ ਸਿੰਘ ਪੁਰੀ ਹਰਾਂ ਦੀ। ਉਸ ਪ੍ਰੈਸ ਰਿਲੀਜ਼ ਦਾ ਇੱਕ ਛੋਟਾ ਜਿਹਾ ਹਿੱਸਾ ਤੁਹਾਨੂੰ ਮੈਂ ਸੁਣਾ ਦੇਵਾਂ ਬ੍ਰੇਕ 'ਤੇ ਜਾਣ ਦੇ ਨਾਲ ਨਾਲ। ਹਰਦੀਪ ਸਿੰਘ ਪੁਰੀ ਨੇ ਕਿਸਾਨ ਭਰਾਵਾਂ ਨੂੰ ਕਿਹਾ ਕਿ ਬਿੱਲ 100% ਕਿਸਾਨਾਂ ਲਈ ਫਾਇਦੇਮੰਦ ਹੈ। ਪੁਰੀ ਨੇ ਦੱਸਿਆ ਕਿ ਇਸ ਵੇਲੇ ਮੰਡੀਆਂ ਵਿੱਚ ਆਉਣ ਵਾਲੀਆਂ ਝੋਨੇ ਦੀ ਫਸਲ ਦੇ ਰਿਕਾਰਡ ਦੀ ਖਰੀਦ ਸਰਕਾਰੀ ਏਜੰਸੀਆਂ ਵੱਲੋਂ MSP ਦੇ ਆਧਾਰ 'ਤੇ ਕੀਤੀ ਜਾ ਚੁੱਕੀ ਹੈ ਅਤੇ ਨਿਰੰਤਰ ਜਾਰੀ ਹੈ। ਇਸ ਤਰ੍ਹਾਂ ਕਣਕ ਦੀ ਖਰੀਦ ਵੀ ਕੀਤੀ ਜਾਵੇਗੀ ਅਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਪੰਜਾਬ ਦੀਆਂ ਮੰਡੀਆਂ ਦਾ ਉਹਨਾਂ ਨੇ ਡਾਟਾ ਵੀ ਦੱਸਿਆ, ਪੂਰੇ ਭਾਰਤ ਵਿੱਚ ਝੋਨੇ ਦੀ ਖਰੀਦ ਦਾ ਵੀ ਸਾਰਾ ਕੁਝ ਦੱਸਿਆ। ਇਸ ਪ੍ਰੈਸ ਰਿਲੀਜ਼ ਤੋਂ ਜਾਂ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਬਿਆਨ ਸੁਣਾਇਆ ਸੀਗਾ ਉਸ ਤੋਂ ਇਸ਼ਾਰਾ ਸਾਫ਼ ਹੈ ਕਿ ਕੇਂਦਰ ਸਰਕਾਰ ਇਸ ਮਸਲੇ 'ਤੇ ਕੀ ਸੋਚਦੀ ਪਈ ਹੈ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕੀ ਸੋਚਦੇ ਪਏ ਆ, ਅਤੇ ਸਿਆਸਤ ਜਿਹੜੀ ਮੇਰੇ ਨਾਲ ਬੈਠੀ ਹੈ ਇੱਥੇ ਉਹ ਕੀ ਸੋਚਦੀ ਪਈ ਆ। ਬ੍ਰੇਕ ਤੋਂ ਵਾਪਸ ਆ ਰਿਹਾ। ਖੇਤੀ ਕਾਨੂੰਨਾਂ 'ਤੇ ਪੰਜਾਬ ਦੀ ਹੋਂਦ ਦੇ ਸਵਾਲ 'ਤੇ ਦਿੱਲੀ ਕਿੰਨੀ ਸੰਜੀਦਾ ਹੈ? ਗੁਰਮੀਤ ਮਾਂਗਟ, ਮੈਂ ਤੁਹਾਡੇ ਕੋਲ ਆਉਣਾ ਚਾਹ ਰਿਹਾ ਸੀਗਾ, ਪਰ ਮੈਂ ਪਹਿਲਾਂ ਦਰਸ਼ਨ ਸਿੰਘ ਹਰਾਂ ਤੋਂ ਇੱਕ ਸਵਾਲ ਲੈ ਲਾਂ। ਦਰਸ਼ਨ ਸਿੰਘ ਜੀ, ਜੋ ਹਰਦੀਪ ਸਿੰਘ ਪੁਰੀ ਹਰਾਂ ਨੇ ਵਰਚੁਅਲ ਕੀਤੀ ਹੈ ਬੈਠਕ ਕਿਸਾਨਾਂ ਦੇ ਨਾਲ, ਵਰਚੁਅਲ ਰੈਲੀ ਜਿਹਨੂੰ ਤੁਸੀਂ ਕਹਿ ਰਹੇ ਹੋ, ਸਰ ਉਸ ਤੋਂ ਮੈਨੂੰ ਇਹ ਸਪਸ਼ਟ ਹੋ ਗਿਆ ਹੈ ਕਿ ਇਹ ਸਾਰਾ ਮੁੱਦਾ MSP ਦੇ ਇਰਦ ਗਿਰਦ ਹੀ ਰੱਖਿਆ ਜਾ ਰਿਹਾ। MSP ਤੋਂ ਅੱਗੇ ਨਾ ਸੋਚਣ ਦਿੱਤਾ ਜਾ ਰਿਹਾ, ਨਾ ਇਸ ਮੁੱਦੇ ਨੂੰ ਬਾਕੀ ਬਰੀਕੀ ਹੈ ਜਿਹੜੀ ਉਸ ਦੀ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਤੁਹਾਡੀ ਲਾਈਨ ਤਾਂ ਸਰ ਕਲੀਅਰ ਹੈ ਵੀ MSP ਦੇ ਇਰਦ ਗਿਰਦ ਰੱਖੋ, ਇਸ ਤੋਂ ਇਲਾਵਾ ਹੋਰ ਕੋਈ ਗੱਲ ਨਾ ਕਰੋ। ਦਰਸ਼ਨ ਸਿੰਘ ਜੀ, ਦੇਖੋ ਜੀ, MSP ਦੀ ਜਦੋਂ ਗੱਲ ਹੁੰਦੀ ਹੈ ਉਹ ਮੁੱਦਾ ਕਰਨਾ ਹੀ ਪੈਣਾ ਹੈ, ਕਿਉਂਕਿ ਜ਼ਿਆਦਾ ਜ਼ੋਰ MSP 'ਤੇ ਦਿੱਤਾ ਜਾ ਰਿਹਾ ਹੈ।
नहीं दर्शन सिंह जी आपां किसान जथेबंदियां दी समझ ते इदां दा सवाल ना चुकी है सर। मैं रोज किसान जथेबंदियां नाल गलबात करदा सर। MSP दा मुद्दा उछाल के सर तुसीं उहनां दे बाकी मुद्दियां नूं पासे करन दी कोशिश विच हो दर्शन सिंह जी। नहीं नहीं देखो जी जो कल नूं वार्तालाप होणी है उहदे विच हर मुद्दे ते बहस होणी सरकार पूरी इस मुद्दे नूं सर पूरे विचार नाल सुण के इहदे ते पूरी गंभीर है। MSP दा मुद्दा नहीं सारे मसलियां ते गंभीर है। किसानां दा जो अज मसला है बहुत वड्डा मसला है सर। गंभीर तो आप कही ने सर हजे तक आप राजनीति रणनीति विचों एक शब्द तो दस नहीं सके गए कि कल जथेबंदियां नाल बैठक किन्ने करनी है सर ये दस दो सर। मैं गंभीरता नूं सर समझूंगा इत्थे डिबेट बंद कर दूंगा सर। मेरा सवाल इको है ये दस दो सर किन्दे नाल बैठक हो रही है। मैं इत्थे डिबेट खत्म कर रहा सर दस दो सर प्लीज। मीटिंग सदी आ कोई अजे उन्हां नूं कोई उम्मीद नहीं है कि कोई भी किसी किस्म दा उत्थे राजनीतिक लीडर जां कोई मिनिस्टर बैठूगा। ठीक है हाँ मिस्टर क्लियर। केपी जी गल असल विच इह हैगी है कि केंद्र सरकार एक गल नूं समझण नूं हले तैयार नहीं कि MSP दे नाल नाल जिहड़ी सब तों वड्डी चिंता अशोर्ड परचेज दी चिंता हो MSP दे नाल नाल ओह मुद्दा चल रिहा बाकी मंगा वी ने पर ज़्यादा सर किसानां दी मंग है सरकारी खरीद सर इस नूं MSP च उलझा के ना देखा जावे। ਸਰਕਾਰੀ ਅਸ਼ੋਰਡ ਪਰਚੇਜ਼ ਉਹ ਇੱਕ ਬਹੁਤ ਵੱਡਾ ਮੁੱਦਾ ਜਿਹਨੂੰ ਕਿ ਬੀਜੇਪੀ ਨਹੀਂ ਔਰ ਜਿਹੜੀ ਕੇਂਦਰ ਸਰਕਾਰ ਦੀ ਮੈਨੂੰ ਗੱਲ ਬੋਡੀ ਲੈਂਗੁਏਜ ਕਲੀਅਰ ਸਾਹਿਬ ਮਾਫ ਕਰਨਾ ਕਲੀਅਰ ਸਾਹਿਬ ਮੈਂ ਤੁਹਾਨੂੰ ਵੀ ਕਹਿ ਰਿਹਾ ਕਲੀਅਰ ਸਾਹਿਬ ਜੇ ਸਰ ਤੁਸੀਂ ਇਹ ਕਿਸਾਨਾਂ ਦਾ ਦਰਦ ਪਹਿਲਾਂ ਸਮਝਿਆ ਹੁੰਦਾ ਸਰ ਅੱਜ ਤੁਹਾਨੂੰ ਐਕਸਪਲੇਨ ਨਾ ਕਰਨਾ ਪੈਂਦਾ ਸਰ ਇਦਾਂ। KP ਜੀ ਤੁਸੀਂ ਮੈਂ ਤੁਹਾਨੂੰ ਵੀ ਬੜਾ ਕਲੀਅਰ ਕਰ ਦਿਆਂ ਕਿ ਬੜਾ ਆਸਾਨ ਹੁੰਦਾ ਕਹਿਣਾ ਕਿ ਸਮਝਿਆ ਹੁੰਦਾ ਅਗਰ ਅਸੀਂ ਕੋਸ਼ਿਸ਼ ਹੀ ਨਾ ਕਰਦੇ। ਅਸੀਂ ਤਾਂ ਅੰਤ ਤੱਕ ਕੋਸ਼ਿਸ਼ ਕੀਤੀ ਪਹਿਲੇ ਦਿਨ ਛੱਡ ਕੇ ਬਾਹਰ ਆ ਜਾਂਦੇ ਫਿਰ ਕੀ ਕਰਦੇ। ਸੋ ਅਸੀਂ ਤਾਂ ਕੋਸ਼ਿਸ਼ ਕੀਤੀ ਕਿ ਕਿਸਾਨਾਂ ਦਾ ਖਰਚਾ ਕੇਂਦਰ ਨੂੰ ਸਮਝਾ ਸਕੀਏ ਔਰ ਤਾਂ ਹੀ ਸਾਨੂੰ ਉਹਨਾਂ ਤੇ ਬੜਾ ਸ਼ੱਕ ਹੈ ਉਹਨਾਂ ਦੀ ਬੋਡੀ ਲੈਂਗੁਏਜ ਤੇ ਸ਼ੱਕ ਹੈ ਕਿ ਐਡਾ ਪੁਰਾਣਾ ਭਾਈਵਾਲ ਸਮਝਾ ਕੇ ਜਦੋਂ ਗੱਲ ਨਹੀਂ ਸਮਝਿਓ ਅਲਾਇੰਸ ਛੱਡ ਕੇ ਚਲਾ ਗਿਆ ਮਿਨਿਸਟਰੀ ਛੱਡ ਕੇ ਚਲਾ ਗਿਆ ਤੇ ਅੱਜ ਇੱਕ ਤੁਸੀਂ ਸੈਕਟਰੀ ਲੈਵਲ ਦੀ ਮੀਟਿੰਗ 'ਚ ਕਿੱਦਾਂ ਅਸੀਂ ਸੋਚ ਸਕਦੇ ਹਾਂ ਕਿ ਕਿਸਾਨਾਂ ਨਾਲ ਕੇਂਦਰ ਦੀ ਸਰਕਾਰ ਕੋਈ ਵਫਾ ਕਰੂਗੀ। ਗੁਰਮਿਤ ਮੰਗਟ KP ਜੀ ਮੈਂ ਥੋੜਾ ਜਿਹਾ ਦੋ ਤਿੰਨ ਪੁਆਇੰਟ ਰੱਖਣਾ ਚਾਹੁੰਦਾ। ਪਹਿਲੀ ਗੱਲ ਅੱਜ ਤੱਕ BJP ਹਲੇ ਤੱਕ ਇਹਨਾਂ ਦੀ ਐਰੋਗੈਂਸ ਇੰਨੀ ਹਾਈ ਹੋ ਗਈ ਹੈ ਇਹ ਸਮਝ ਨਹੀਂ ਪਾ ਰਹੇ ਕਿ ਮੁੱਦਾ ਕੀ ਹੈ। ਹੁਣ ਦਰਸ਼ਨ ਜੀ ਨੇ ਪੁਰੀ ਜੀ ਨੇ ਮਤਲਬ ਇਹਨਾਂ ਦੀਆਂ ਸਟੇਟਮੈਂਟਸ ਤੁਸੀਂ ਦੇਖੋ ਇਹ ਕਹਿੰਦੇ MSP ਰਹੂਗਾ। ਦਰਸ਼ਨ ਸਿੰਘ ਜੀ ਤੁਸੀਂ ਐਂ ਕਰੋ ਮੇਰੇ ਕੋਲ 40 acres ਹਲੇ ਵੀ ਧਾਨ ਖੜੇ ਹੈ ਮੈਂ 1200 ਨੂੰ ਤੁਹਾਨੂੰ ਪੰਜਾਬ ਪਹੁੰਚਦੇ ਕਰ ਦਿੰਦਾ ਔਰ ਮੈਨੂੰ ਇਹ ਦੱਸ ਦਿਓ ਕਿੰਨੇ ਟਰੱਕ ਚਾਹੀਦੇ ਆ। ਮਤਲਬ KP ਜੀ ਦੂਜੀ ਗੱਲ ਫਿਰ ਇੱਕ MSP ਦੀ ਲੜਾਈ ਨਹੀਂ ਹੈਗੀ ਕੰਟਰੈਕਟ ਫਾਰਮਿੰਗ ਦੀ ਵੀ ਲੜਾਈ ਹੈ। ਸ਼ਾਇਦ ਪੁਰੀ ਸਾਹਿਬ ਭੁੱਲ ਗਏ 2019 ਦੇ ਵਿੱਚ ਗੁਜਰਾਤ ਦੇ ਵਿੱਚ ਪੈਪਸੀ ਨੇ ਕਿਸਾਨਾਂ ਤੇ 2 crore ਦਾ ਕਲੇਮ ਠੋਕਤਾ ਸੀ। ਕਿਉਂ? ਕਿਉਂਕਿ ਕਿਸਾਨਾਂ ਨੇ 3 saal ਉਹਨਾਂ ਨਾਲ ਕੰਟਰੈਕਟ ਕੀਤਾ 3 saal ਤੋਂ ਬਾਅਦ ਕੰਟਰੈਕਟ ਤੋੜਤਾ ਔਰ ਪੈਪਸੀ ਨੇ ਕੀ ਕੀਤਾ ਵੀ ਤੁਸੀਂ ਸਾਡਾ ਮਿਕਸ ਬਰੀਡ ਸੀਡ ਯੂਜ਼ ਕੀਤਾ ਹੈ ਤੇ ਸਾਨੂੰ ਉਹਦੀ ਤੁਸੀਂ ਉਹ ਦਿਓ। ਦੂਜੀ ਤੀਜਾ ਪੁਆਇੰਟ ਇਹ ਹੈ ਇਹਦੇ ਵਿੱਚ ਮੈਂ ਆਪਣੀ ਸਰਕਾਰ ਪੰਜਾਬ ਸਰਕਾਰ ਨੂੰ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ ਮੰਨਦਾ ਹਾਂ। ਠੀਕ ਹੈ ਮੈਂ ਪਹਿਲੇ ਹੀ ਦੱਸ ਦੇਵਾਂ ਮੈਂ ਲਾਸਟ ਵੀਕ ਇੱਕ ਮੀਟਿੰਗ ਦੇ ਵਿੱਚ ਗਿਆ ਕਿਸਾਨ ਜਥੇਬੰਦੀ ਦੇ ਨਾਲ। ਇਹ ਜਿਹੜਾ ਕਹਿੰਦੇ ਆ ਜੀ ਪ੍ਰਾਈਵੇਟ ਕਾਰਪੋਰੇਟ ਆ ਜਾਊਗਾ SDM ਕੋਲ ਪਾਵਰ ਹੁੰਦੀ ਹੈ ਇਹ ਬਜਾਜ ਹਿੰਦੁਸਤਾਨ ਦੀ ਮਿੱਲ ਹੈ ਪ੍ਰੋਫੈਸਰ ਮਨਜੀਤ ਸਿੰਘ ਚੰਗੀ ਤਰ੍ਹਾਂ ਜਾਣਦੇ ਨੇ ਤੇ ਇੱਥੇ 2 ਮਿੱਲਾਂ ਨੇ ਵੱਡੀਆਂ। ਉਹਨਾਂ ਦਾ ਪਿਛਲੇ ਸੀਜ਼ਨ ਦਾ 384 crore ਕਿਸਾਨਾਂ ਦਾ ਬਕਾਇਆ ਹੈ ਜਿਹਦੇ ਵਿੱਚੋਂ 3200 crore ਸਿਰਫ ਬਜਾਜ ਦਾ ਹੀ ਹੈ। ਹੁਣ ਤੁਸੀਂ ਦੇਖੋ ਉੱਥੇ SDM ਨੂੰ ਬਜਾਜ ਦੇ ਜਿਹੜਾ ਮਿਲ ਦਾ GM ਹੈ 2 ਘੰਟੇ ਵੇਟ ਕਰਾਈ ਕਰਜ਼ਾ ਮਾਫ਼ ਕਰਾਂਗੇ ਸਰ ਉਹ ਵੀ ਤੁਹਾਡੇ ਵੱਲ ਬਕਾਇਆ ਹੈਗਾ। ਰਸਮਜੀਤ ਸਿੰਘ
ठीक है मिस्टर मांगट, नहीं नहीं हो सकता, वायबल नहीं हैगा सर, वायबल नहीं हैगा सर, नहीं आप कर सकते, मैंने पता लग गया थोड़ा। अब रसमजीत सिंह सर लास्ट मैनू थोड़ा कमेंट चाहिए, कंक्लूड करनी है डिबेट। मेरा सवाल है रसमजीत सिंह, मैं इन्हें तिने तिने सियासी धिरों सर बहुत सारे सवाल करके भी देख ले, इस तो पहला भी किए सर, अज मैं कोशिश की है मैं सवाल घट करा, मैं उम्मीद सी शायद कुछ नवी चीज़ निकल के आऊगी। रसमजीत सिंह, रसमजीत सिंह अज मेरे सामने कोई नवी चीज़ निकल के नहीं आई। रसमजीत सिंह केपी सिंह मैनू ना बहुत चिंता आ, यह तुहानू जिन्नी यह बीजेपी अजे समझ नहीं है, बीजेपी जी की मोदी जी, बीजेपी ना छड्डो तुसी मोदी जी है बेसिकली, मोदी जी ते थोड़े बहुत अमित शाह, यह सारा उत्थों चलता खेल, बाकी पार्टी नू जां मिनिस्ट्री नू कोई बहुता जो कहिंदे आ उंज ही पास हुंदा। इस खेल दे विच गैप कित्थे आ, सब तो वड्डी दिक्कत यह है कि जदों भी कोई $5 trillion की इकॉनमी की घुंडी जी सवाल जोड़ा आ वह रख दिया, वो जे प्राइम मिनिस्टर साहब साढ़े वो किसी अर्थ विज्ञानिया जे साडे जे इकोनमिस्ट आ उन्होंने सामने नहीं रखते, किसी होर थिंकर के सामने नहीं रखते, किसी किसान यूनियन के सामने नहीं रखते, किसी के नहीं, वो कि सामने रखते हैं अडानी अबानी ज बजाज या इन लोगों के सामने रखते कि दसो किमें करिए, स्कीम उन्होंने बना के दे देंगे, आप उन्होंने समझ नहीं, ए बी सी नहीं आती इकोनॉमिक्स की, उन्होंने कख नहीं, मतलब मैनू नहीं पता भी नहीं सुनो मैं इस करके केपी सिंह जी कह रहा हां कि नहीं तो सारे देश दे विच इन्नी हाहाकार मची होवे, ट्रेन ते एक घंटे तुसीं ट्रैक बंद कर दिओ हाहाकार हो जाती है, दो हफ्ते हो गए ट्रेन साढ़े कोई ट्रेन नहीं आई, कितने छुट्टियां गल्ला आ तुसी, मैं तुहानू हुणे हुण दस देना देश जिस संकट दे विच जा रहा, अर्थ आर्थिक संकट दे विच जा रहा, जो हुणे रेटिंग आ रही है साढ़े देश की इकोनमी की वह -10 जाके जिहड़ा पूरे का ओवरऑल रहना, और देश सिविल वार वाल अगे वध गया, एक किसानां तों शुरू होके यह भयानक सिविल डिसओबीडियंस की मूवमेंट बनन वाली आ, यह देश कंट्रोल तो बाहर जाऊगा, और तुसी हर सूबे च वड्डियां वड्डियां मूवमेंटां आने वाले होर दो महीनों के अंदर अंदर तुसी देखोगे। मोदी जी नूं बिल्कुल इस गल की समझ ही नहीं पै रही, वह इस गल की बीन बजाउण लगे आ। आज देखो मेरा वीर दर्शन सिंह हुणी भी उन्हां दी, क्योंकि पार्टी चा कुदरती है सपोर्ट करनगे, आ की कोई बयान है पुरी जी दा, पुरी जी कौन आ, पुरी नूं एबीसी आउंदी आ खेती दी, कदी उहने हल वाह के देखिया, कदी ट्रैक्टर नूं हाथ ला के उंगली ला के देखी, बहुत धन्यवाद दर्शन सिंह जी। सर लास्ट सवाल तुहानू एक बार फिर करना चाहुंदा, दर्शन सिंह जी जे खेतीबाड़ी मंत्री जां किसी होर वजीर नाल किसानां दी बैठक नहीं हुंदी, तुहाडा स्टैंड की होगा पंजाब बीजेपी दा? नहीं जी, लाजमी जो भी साडे जिम्मेवार मंत्री है जरूर बैठक च बैठेंगे, क्योंकि साडी सरकार बहुत चिंता है इस गल ते। चलो दर्शन सिंह जी अपने को वक्त नहीं है, डिबेट तो मैं समाप्त करनी पै रही है सर, जे फिर भी तुहाडे कोल कोई जानकारी आ जाए दर्शन सिंह जी कृपा करके सानू दस दियो सर, असीं चला देवांगे अपने दर्शकों नूं, दस देवांगे तुसीं किहनां नाल बैठक करवाउण जा रहे हो। बहुत धन्यवाद मांगट साहब, टाइम नहीं हैगा, टाइम नहीं हैगा मिस्टर मांगट, बहुत धन्यवाद अर्शदीप ऐसे क्लियर, प्लीज़ प्लीज़ मेरे को टाइम नहीं है, पीसीआर वाले बार बार कही जाते हैं। बहुत धन्यवाद क्लियर साहब, मांगट साहब, दर्शन जी बहुत धन्यवाद, प्रसम जी से थोड़ा ही बहुत धन्यवाद। हाँ चलो ये सारे मैं उन्होंने बहुत ही धन्यवाद करते हैं, केंद्र का सदा कबूल है, सत्ता की किन्नी मनेगी सत्ता, असी सवाल एको किया, सवाल तो पहला एक सवाल खड़ा कि बैठक किस नाल होवेगी, असं उम्मीद करते हैं खेतीबाड़ी मंत्री नाल बैठक होगी या कोई होर वजीर उन्हां नाल शामिल होगा बैठक में, कोई गलबात अगे तुरेगी, असं चाहते हैं ये अंदोलन है जिहड़ा वो आपका जिहड़ा इन्हां दा टीचा हैगा वह हासिल करके ये अंदोलन समाप्त होवे, ते जिहड़ा जिंदगी आम वर्गी होवे, किसान खतरे विच ना होवे, जे किसान संकट विच है ना मत तुसी असी सब संकट विच हैं, असी इस संदर्भ नूं नहीं समझदे पए, MSP तक इस मुद्दे नूं सिर्फ रख्या जा रहा है, ये हर कंज्यूमर का मुद्दा है, हर उस शख्स का मुद्दा है जिहड़ा किसान नाल जुड़िया होया, ते असी तुसी सारे किसान नाल जुड़े हुए हैं, किसान दे कोलों जे दर्द वाली फसल साडे कोले पहुंचेगी तो सुखी असी भी नहीं होवांगे। बहुत धन्यवाद।